जस टीवी देख रहे तुसीं, मैं केपी सिंह तुहाडा स्वागत करता है। गुआंढी मुल्क पाकिस्तान दे विच गुरद्वारा ननकाणा साहब उत्थे पथराव हुंदा, उस पथराव दे नाल हंगामा हुंदा, हंगामे तो बाद कार्रवाई की जाती है, कार्रवाई किहो जी की जाती है, सवाल उस ते भी है कि सवाल यह भी है कि उत्थे एक सिख नौजवान का कतल किया जाता है। ये सवाल बहुत सारे है, पाकिस्तान दे विच घट गिनती सिख है, किन्ने सुरक्षित है कि इस सवाल के नाल श्री अकाल तख्त साहब के कार्यकारी जथेदार एक सवाल खड़ा कर देते हैं। वो कहते हैं कि पाकिस्तान के नाल नाल भारत के विच भी सिख सुरक्षित नहीं है। असी इन दोनों सवालों पर चर्चा करनी है, दोनों सवालों पर बहस करनी है। एको सवाल पूछांगे असी, किहड़े राज विच सिख सुरक्षित। अभी बहस क्यों कर रहे हैं, टू द पॉइंट, तुहानू पॉइंट टू पॉइंट दस्सीए। पाकिस्तान में घट गिनती सिख भाईचारे में सहम तो बाद भारत की सियासत भड़क चुकी है, भारत की सियासत तपी हुई है। गुरुद्वारा ननकाणा साहब के पथराव से सिख नौजवान के कतल से सिखों में रोस पाया जा रहा है। जगजीत कौर से कथित तौर पर जबरी धर्म परिवर्तन के निकाह ने भी तूल फड़िया होया है। भारत सरकार सने श्रोमणी अकाली दल ने भी ननकाणा साहब से हमले की निखेधी की है, तो कार्रवाई की मांग की है। भारत में पाकिस्तान की इमरान सरकार खिलाफ गुस्सा पाया जा रहा है, कई थां मुजाहरे हो रहे हैं जो अजे तक जारी है। प्रधानमंत्री इमरान खान तो ठोस कार्रवाई की मांग की जा रही है, घट गिनतियां की बांह फड़े पाकिस्तान, ये भी मांग की जा रही है। सिखों तो अलावा हिंदू जथेबंदियों ने भी पाकिस्तान सफारतखाने के बाहर मुजहरा करके अपना रोस प्रगटाया, तो कहा कि घट गिनतियां की सुरक्षा यकीनी बनावे पाकिस्तान। श्री अकाल तख्त साहब जथेदार का वड्डा बयान आया, भारत में भी महफूज नहीं सिख। इस बयान के नाल उन्होंने हवाला दिता कि मध्य प्रदेश, गुजरात ते शिलोंग सने हर पासे सिखां नूं घेरन दा यतन किया जा रहा। जथेदार के बयान से मुख्यमंत्री कैप्टन अमरिंदर सिंह सने पंजाब आपते प्रधान मान ने, भगवंत मान ने अकालियां नूं घेरा पा लिया। सियासत कहिंदी की है तो श्री अकाल तख्त साहब के कार्यकारी जथेदार की कह रहे हैं, पहले सुन लीए। कि वो मनोरिटी जो वहाँ रह रही हैं उनको इन सेंस ऑफ इनसिक्योरिटी, और बड़ी बात है जो हमारा रिलीजियस होलीस्ट ऑफ होलीस्ट प्लेस है ननकाणा साहब, अगर वो सेफ नहीं है तो ये एक बहुत बड़ी स्ट्रॉन्ग रिजेंटमेंट हमारी कम्युनिटी में है। हमने रिक्वेस्ट किया है एक्सटर्नल अफेयर्स मिनिस्टर को कि वो पाकिस्तान प्राइम मिनिस्टर के किसी बात करें, उनकी गवर्नमेंट से बात करें और ये स्ट्रिक्ट एक्शन लिया जाए। ऐसा एग्जाम्पल अगर और ऐसा एग्जाम्पल दोबारा ना कभी हो। उस समय पाकिस्तान में 23% अल्पसंख्यक हुआ करते थे, हिंदू सिख सब मिला के। आज घटते घटते उनकी संख्या 2% से भी कम हो गई है। आखिर बाकी कहां गए? या तो मार दिए गए, कई देश छोड़ के पाकिस्तान बांग्लादेश छोड़ के भारत आ गए। यदि बहुत निखेधी कर दें असी, बहुत बुरा होया, और सीएम साहब ने भी यदि निखेधी की थी, साडे एक्स प्रेसिडेंट राहुल जी ने भी यदि निखेधी की थी है, और असी भी सारे, मेरे ख्याल से डॉक्टर साहब भी बैठे ने, सारे बैठे हैं कांग्रेस से, सारे यदि निखेधी कर रहे हैं। और कल नू असी एक प्रोटेस्ट भी कर रहे हैं पटियाले, पटियाले शहर। नहीं देखो, घट गिणतियाँ तो खतरा इतने इन्हों की राज, बीजेपी की राज घट गिणती तो कद सुरक्षित है ही नहीं, भावें वह मुस्लिम ने, भावें दलित ने, भावें सिख ने। जिथे भी हर रोज़ घटनावां होंदियां, राजस्थान के कदे घटना हो जाती है, कदे कीर्तन से पाबंदी ला देंदे, नगर कीर्तन से पाबंदी ला देंदे, किते मॉब लिंचिंग दे विच जिहड़ा वह कुट दिता जाता, जिवें जे वह गुंडागर्दी इत्थे कीती है अपना JNU च, ये सारा घट गिणतियां ते हमले ने। हिंदुस्तान के अंदर भी सिख जिहड़े है वो अपने आप को सुरक्षित महसूस नहीं कर रहे। मध्य प्रदेश के सिखा नूं उजाड़िया जा रहा है, कच्छ के गुजरात के अंदर सिखा के उत्ते तलवार लम करी है, शिलोंग के उजाड़े की जिहड़ी स्थिति जिहड़ी है वो सिख सामना कर रहे हैं उहदा, और गौरमेंट ही जिहड़ी है उहनां नूं उत्थों उजाड़न दे लई तत्पर हुई फिरदी है। इस तरह हर पासों सिखा नूं जिहड़ा एक किस्म का घेरन का ही यतन हो रहा है।
ਵੱਡਾ ਸਵਾਲ ਇਹ ਪੁੱਛਿਆ ਜਾਵੇਗਾ ਇਸ ਡਿਬੇਟ ਦੇ ਵਿੱਚ ਕਿ ਪੂਰੀ ਦੁਨੀਆ ਵਿੱਚ ਸਿੱਖਾਂ ਦੀ ਸੁਰੱਖਿਆ ਨੂੰ ਲੈ ਕੇ ਕਿਹੜੀ ਸਿਆਸਤ ਸੰਜੀਦਾ ਹੈਗੀ ਹੈ ਜਾਂ ਸਿਰਫ ਇਹ ਸਿਆਸੀ ਏਜੰਡਾ ਹੀ ਹੈਗਾ ਜਾਂ ਸਿਰਫ ਵੋਟ ਬੈਂਕ ਹੀ ਹੈਗਾ ਸਿੱਖ ਜਾਂ ਸਿਰਫ ਆਰਥਿਕ ਤੌਰ 'ਤੇ ਹੀ ਸਿੱਖਾਂ ਨੂੰ ਦੇਖਿਆ ਜਾ ਰਿਹਾ ਹੈਗਾ। ਬਹੁਤ ਸਾਰੇ ਸਵਾਲ ਹੋਣਗੇ, ਇਹਨਾਂ ਸਵਾਲਾਂ ਦੇ ਵਿਚਾਲੇ ਵੱਡਾ ਸਵਾਲ ਇਹ ਰਹੇਗਾ ਜਿਹੜਾ ਸਵਾਲ ਤੁਹਾਡੀ ਸਕਰੀਨ 'ਤੇ ਆ ਰਿਹਾ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਵਿਕਰਮਜੀਤ ਸਿੰਘ ਸੀਨੀਅਰ ਜਰਨਲਿਸਟ ਨੇ, ਵਿਕਰਮਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਹਰਜੀਤ ਸਿੰਘ ਗਰੇਵਾਲ ਭਾਰਤੀ ਜਨਤਾ ਪਾਰਟੀ ਬੁਲਾ ਰਿਹਾ, ਗਰੇਵਾਲ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਅਸ਼ਦੀਪ ਸਿੰਘ ਕਲੇਸ਼, ਸ਼੍ਰੋਮਣੀ ਅਕਾਲੀ ਦਲ ਬੁਲਾ ਰਿਹਾ, ਕਲੇਸ਼ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਸਦੇਸ਼ ਸਿੰਘ ਰੋਪੜ ਕਾਂਗਰਸ ਬੁਲਾ ਰਿਹਾ, ਰੋਪੜ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਪ੍ਰਸਮਜੀਤ ਸਿੰਘ ਪੋਲੀਟੀਕਲ ਐਨਲਿਸਟ ਨੇ, ਪ੍ਰਸਮਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਵਿਕਰਮ ਜੀ ਤੁਹਾਨੂੰ ਕਰਨਾ ਚਾਹੁੰਗਾ। ਵਿਕਰਮ ਜੀ, ਬਹੁਤ ਸੰਖੇਪ ਵਿੱਚ ਮੈਨੂੰ ਜਵਾਬ ਚਾਹੀਦਾ। ਮੈਂ ਇੱਕੋ ਸਵਾਲ ਕੀਤਾ, ਕਿਹੜੇ ਰਾਜ ਵਿੱਚ ਸਿੱਖ ਸੁਰੱਖਿਅਤ ਹੈਗੇ ਆ? ਪੂਰੀ ਦੁਨੀਆ ਦੇ ਵਿੱਚ ਸਿੱਖ ਕਿੱਥੇ ਸੁਰੱਖਿਅਤ ਆ? ਸਿੱਖ ਕਿੱਥੇ ਆਪਣੇ ਆਪ ਨੂੰ ਮਹਿਫੂਜ਼ ਰੱਖਣ? ਨਹੀਂ, ਆਈ ਥਿੰਕ ਸਿੱਖਸ ਵੈਸਟ ਵਿੱਚ ਬੜੀ ਹੈਵੀ ਉਹਨਾਂ ਦੀ ਪ੍ਰੈਜੈਂਸ ਹੈ, ਔਰ ਦੇ ਆਰ ਡੂਇੰਗ ਵੈਰੀ ਵੈਲ ਫੋਰ ਦੈਮਸੈਲਵਸ, ਔਰ ਉਹਨਾਂ ਦੀ ਪੂਰੀ ਪ੍ਰੋਟੈਕਸ਼ਨ ਔਫ ਦੇਅਰ ਪੋਲੀਟੀਕਲ ਰਾਈਟਸ, ਰਿਲੀਜੀਅਸ ਰਾਈਟਸ, ਦੇਅਰ ਕਲਚਰਲ ਰਾਈਟਸ ਹੈਜ਼ ਬੀਨ ਗਾਰੰਟਿਡ ਟੂ ਗ੍ਰੇਟ ਐਕਸਟੈਂਟ, ਸੋ ਆਈ ਥਿੰਕ ਦੇ ਆਰ ਡੂਇੰਗ ਵੈਰੀ ਵੈਲ। ਕਿਉਂਕਿ ਇੱਥੇ ਜਿਹੜਾ ਪ੍ਰੋਪਾਗੈਂਡਾ ਚੱਲ ਰਿਹਾ ਉਹ ਮੀਡੀਆ ਦਾ ਇਹੀ ਹੈ ਕਿ ਉਹਨੂੰ ਫੋਰਸਬਲੀ ਕਨਵਰਟ ਕਰਕੇ ਮੈਰੀ ਕੀਤਾ, ਵੇਅਰ ਐਜ਼ ਦੇਰ ਇਜ਼ ਨੋ ਐਵੀਡੈਂਸ ਕਿ ਉਹ ਜਗਜੀਤ ਕੌਰ ਨੂੰ ਫੋਰਸ ਕੀਤਾ ਗਿਆ। ਉਹ ਆਪ ਕਹਿ ਰਹੀ ਹੈ ਕਿ ਮੈਂ ਇਸ ਬੰਦੇ ਨਾਲ, ਇਸ ਮੁਸਲਮਾਨ ਨਾਲ ਸ਼ਾਦੀ ਕੀਤੀ ਹੈ ਆਫ ਮਾਈ ਓਨ ਵਿਲ ਨਾ, ਕਿਉਂਕਿ ਇੱਕ ਉਹ ਇੱਕ ਜਿਹੜਾ ਕਮਿਊਨਿਟੀ ਦੀ ਇੱਕ ਕੁੜੀ ਜਾ ਕੇ ਦੂਜੀ ਕਮਿਊਨਿਟੀ ਨਾਲ ਸ਼ਾਦੀ ਕਰਦੀ। ਜਿਹੜੀ ਗੱਲ ਵਿਕਰਮ ਜੀ ਤੁਸੀਂ ਦੱਸਦੇ ਪਏ ਹੋ ਕਿ ਐਵੀਡੈਂਸ ਇਹ ਹੈ ਕਿ ਪਾਕਿਸਤਾਨ ਜਿਹੜਾ ਸਿੱਖ ਭਾਈਚਾਰਾ ਹੈਗਾ ਉਹ ਇਹਨਾਂ ਐਵੀਡੈਂਸ ਨੂੰ ਮੰਨਦਾ? ਨਹੀਂ ਮੰਨ ਰਿਹਾ, ਕਿਉਂਕਿ ਦੇ ਆਰ ਨੋਟ ਸੀਇੰਗ ਦ ਟਰੂਥ, ਬਿਕੋਜ਼ ਉਹਨਾਂ ਦੀ ਫੋਰ ਦੈਮ ਇੱਕ ਉਹਨਾਂ ਦੀ ਕੁੜੀ ਜਾ ਕੇ ਸ਼ਾਦੀ ਕਰਤੀ ਹੈ ਦੂਜੀ ਕਮਿਊਨਿਟੀ ਵਿੱਚ, ਦੇ ਆਰ ਨੋਟ ਲਾਈਕਿੰਗ ਇਟ। ਜਿਸ ਤਰ੍ਹਾਂ ਇੱਥੇ ਇੰਡੀਆ ਵਿੱਚ ਕੀ ਹੁੰਦਾ ਹੈ ਕਿ ਜਦ ਉਹ ਕਹਿੰਦੇ ਨੂੰ ਲਵ ਜਿਹਾਦ ਕਰਦਾ, ਅਗਰ ਇੱਕ ਮੁਸਲਮਾਨ ਔਰ ਹਿੰਦੂ ਕੁੜੀ ਵਿੱਚ ਪਿਆਰ ਹੁੰਦਾ, ਉਹ ਕਹਿੰਦੇ ਜੀ ਉਹਨੂੰ ਫੋਰਸ ਕਰ ਰਹੇ ਨੇ, ਉਹਨੂੰ ਉਹਨਾਂ ਨੇ ਆਹ ਕਰਤਾ ਉਹ ਕਰਤਾ। ਦੇਖੋ ਇਹ ਜਿਹੜਾ ਬੰਦਾ ਵੀਡੀਓ ਆ, ਅਸੀਂ ਉਹਨਾਂ ਦੇਖਿਆ ਕਿ ਹੀ ਇਜ਼ ਥਰੈਟਨਿੰਗ, ਇਹ ਬੜੀ ਗਲਤ ਕੰਮ ਕਰ ਰਿਹਾ, ਇਹਨੇ ਥਰੈਟਨ ਕੀਤਾ। ਬਟ ਇਹਦੇ ਇਹਨੇ ਇੱਕ ਹੋਰ ਗੱਲ ਵੀ ਕੀਤੀ ਹੈ, ਉਹਨੇ ਇਹ ਕੀਤੀ ਹੈ ਕਿ ਮੇਰੀ ਸਾਰੀ ਫੈਮਿਲੀ ਮੈਂਬਰਸ ਨੂੰ ਪੁਲਿਸ ਨੇ, ਪਾਕਿਸਤਾਨ ਪੁਲਿਸ ਨੇ ਜਾ ਕੇ ਕੁੱਟਿਆ, ਔਰ ਉਹਨਾਂ ਨੂੰ ਟੋਰਚਰ ਕੀਤਾ ਕਿ ਤੁਸੀਂ ਇਸ ਕੁੜੀ ਨੂੰ ਛੱਡੋ। ਬਟ ਜਦ ਉਹ ਕੁੜੀ ਆਪ ਆਪਣੀ ਫਰੀ ਵਿਲ ਨਾਲ ਆਈ ਹੈ, ਇਟ ਇਜ਼ ਅਲਾਊਡ ਅੰਡਰ ਦਾ ਲਾਜ਼ ਆਫ ਪਾਕਿਸਤਾਨ, ਦੈਨ ਦ ਇਸ਼ੂ ਅਰਾਈਜ਼ਸ ਇਜ਼ ਦੈਟ ਵਾਟ ਇਜ਼ ਦ ਟਰੂਥ। ਸੋ ਤੁਹਾਨੂੰ ਲੱਗਦਾ ਸਾਰੇ ਮਾਮਲੇ ਦੀ ਜੜ ਉਹ ਕੁੜੀ ਹੈ? ਬਿਲਕੁਲ ਕੁੜੀ ਹੈ। ਦੇਖੋ ਅਗਰ ਕੁੜੀ ਆਪਣੀ ਫਰੀ ਵਿਲ ਨਾਲ ਕਨਵਰਟ ਕਰਕੇ ਸ਼ੀ ਹੈਜ਼ ਮੈਰਿਡ, ਫਿਰ ਤਾਂ ਇਹਨਾਂ ਦਾ ਸਾਰਾ ਸਟੈਂਡ ਹੀ ਖਤਮ ਹੋ ਜਾਂਦਾ, ਇਹਨਾਂ ਦਾ ਸਾਰਾ ਸਟੈਂਡ ਖਤਮ ਹੋ ਜਾਂਦਾ ਕਿ ਉਹਨੂੰ ਫੋਰਸਬਲੀ ਕਨਵਰਟ ਕੀਤਾ, ਸ਼ੀ ਹੈਜ਼ ਬੀਨ ਅਬਡਕਟਡ, ਇਹਨਾਂ ਨੇ ਆਹ ਵੀ ਕਿਹਾ ਕਿ ਉਹਨੂੰ ਕਿਡਨੈਪ ਕਰਕੇ ਕੀਤਾ। ਉਹ ਕੁੜੀ ਕਹਿੰਦੀ ਮੈਂ ਨਾ ਇਹਨੇ ਨਾ ਰਹਿਣਾ ਚਾਹੁੰਦੀ, ਔਰ ਉਹ ਬੰਦਾ ਕੀ ਕਹਿ ਰਿਹਾ ਵੀਡੀਓ, ਉਹ ਕਹਿ ਰਿਹਾ ਕਿ ਅਸੀਂ ਵੀ ਵਿਲ ਫੋਲੋ ਦਾ ਲਾਅ ਆਫ ਦਾ ਲੈਂਡ। ਕੁੜੀ ਕਹਿ ਰਹੀ ਕਿ ਸਾਡੇ ਨਾਲ ਰਹੇਗੀ, ਉਹ ਮੇਰੇ ਬ੍ਰਦਰ ਨਾਲ ਸ਼ਾਦੀ ਕਰੇਗੀ, ਪਰ ਮੇਰੇ ਸਾਰੇ ਰਿਲੇਟਿਵ ਨੂੰ ਪੁਲਿਸ ਨੇ ਮਾਰ ਕੁੱਟਿਆ ਕਿ ਤੁਸੀਂ ਇਹ ਕੁੜੀ ਨੂੰ ਛੱਡੋ ਵਾਪਸ ਜਾਏ। ਕਿਉਂ? ਕਿਉਂਕਿ ਇੱਕ ਉਹ ਇਸ਼ੂ ਬਣ ਗਿਆ ਮੁਸਲਮਾਨ ਵਰਸਿਸ ਸਿੱਖ ਇਨ ਪਾਕਿਸਤਾਨ ਬਿਕੋਜ਼ ਆਫ ਦਿਸ ਗਰਲ ਜਗਜੀਤ ਕੌਰ। ਉਹੀ ਔਰ ਉਹ ਇਮਰਾਨ ਦੀ ਜਿਹੜੀ ਪ੍ਰੋ ਮਾਈਨੋਰਿਟੀਜ਼ ਪੋਲਿਸੀਜ਼ ਨੇ ਉਹਨੂੰ ਅਫੈਕਟ ਕਰ ਸਕਦਾ, ਔਰ ਇੰਡੀਆ ਨੂੰ ਇੱਕ ਹੈਂਡਲ ਮਿਲ ਜਾਂਦਾ ਹਿੰਦੂਤਵਾ ਫੋਰਸਿਸ ਨੂੰ ਕਿ ਦੇਖੋ ਜੀ ਪਾਕਿਸਤਾਨ ਵਿੱਚ ਤਾਂ ਸਿੱਖਸ ਨੂੰ। ਠੀਕ ਹੈ, ਮੈਂ ਵਾਪਸ ਆਉਂਗਾ ਵਿਕਰਮ ਜੀ। ਹਰਜੀਤ ਸਿੰਘ ਗਰੇਵਾਲ, ਕੀ ਤੁਹਾਡੇ ਕੋਲ ਕੋਈ ਸਬੂਤ ਇਹੋ ਜਿਹੇ ਤੁਸੀਂ ਉੱਥੋਂ ਮੰਗਾਏ ਆ ਜਾਂ ਤੁਸੀਂ ਪਤਾ ਕੀਤੇ ਆ ਕਿ ਇਹ ਸਿੱਖ ਕੁੜੀ ਆ ਜਿਹੜੀ ਉਹਦਾ ਜਬਰੀ ਧਰਮ ਪਰਿਵਰਤਨ ਕੀਤਾ ਗਿਆ, ਜਬਰੀ ਨਿਕਾਹ ਕੀਤਾ ਗਿਆ, ਤੁਹਾਡੇ ਕੋਲ ਕੋਈ ਫੈਕਟਸ ਹੈਗੇ ਆ? ਇਸ ਤਰ੍ਹਾਂ ਪਹਿਲੀ ਗੱਲ ਤਾਂ ਸਿਰਸਾ ਸਾਹਿਬ ਨੇ ਗੱਲ ਕੀਤੀ ਹੈ, ਉਹਦੇ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਲੜਕੀ ਇਸ ਕਰਕੇ ਇਹ ਸਭ ਬੋਲ ਰਹੀ ਹੈ ਜੋ ਵਿਕਰਮ ਜੀ ਕਹਿ ਰਹੇ ਨੇ ਕਿ ਉਹਨੂੰ ਇਹ ਥਰੈਟ ਹੈ ਕਿ ਤੇਰੇ ਪਰਿਵਾਰ ਨੂੰ ਮਾਰ ਦੇਣਗੇ। ਤੁਹਾਨੂੰ ਲੱਗਦਾ ਕਿ ਲੜਕੀ ਹੈ ਜਿਹੜੀ ਉਹ ਧਮਕੀ ਦੇ ਤਹਿਤ ਇਹ ਸਭ ਕੁਝ ਬੋਲ ਰਹੀ ਹੈ? ਨਹੀਂ ਤਾਂ ਮੈਂ ਇੱਕ ਚੀਜ਼ ਦੱਸਦਾ, ਉਹ ਜਿਹਦੀ ਗਿਆ ਹੋਇਆ ਸੀ ਉੱਥੇ, ਉਹਦੀ ਸਿੱਖ ਦੀ ਹੱਤਿਆ ਹੋਈ ਹੈ, ਅਤੇ ਉਹ ਕਿਸ ਗੱਲ 'ਚ ਕਰਤੀ ਅਤੇ ਨਨਕਾਣਾ ਸਾਹਿਬ ਦਾ ਨਾਂ ਬਦਲਣ ਦੀ ਗੱਲ ਕਿਵੇਂ ਕਰਨ ਲੱਗ ਗਏ? ਜਿਹੜਾ ਗੁਰੂ ਸਾਹਿਬ ਦਾ ਜਨਮ ਸਥਾਨ ਆ ਉੱਥੇ ਹੀ ਉਹ ਕਹਿੰਦੇ ਉਹਦਾ ਨਾਮ ਬਦਲੋ, ਔਰ ਉੱਥੇ ਹੀ ਸਿੱਖਾਂ ਦੇ ਖਿਲਾਫ਼ ਨਾਅਰੇ ਲੱਗਦੇ ਆ, ਇਹ ਇਹ ਕਿਉਂ ਲੱਗਦਾ? ਇਹ ਕੋਈ ਪਾਕਿਸਤਾਨ ਜਿਹੜਾ ਹੈਗਾ ਉੱਥੇ ਮਿਨੋਰਟੀ ਸੁਰੱਖਿਅਤ ਨਹੀਂ ਹੈਗੀਆਂ, ਔਰ ਦੂਸਰੇ ਪਾਸੇ ਲੋਕ ਗੱਲ ਕਰਦੇ ਆ ਜਦੋਂ ਪਾਕਿਸਤਾਨ। ਸ਼ਿਵਰਾਜ ਚੌਹਾਨ ਦੱਸ ਰਹੇ ਸੀ, ਸਵਾਲ ਇਹ ਹੈਗਾ, ਮੈਂ ਇੱਕ ਸਵਾਲ ਤੁਹਾਨੂੰ ਕੀਤਾ ਹੈ ਕਿ ਤੁਹਾਡੇ ਕੋਲ ਕੋਈ ਫੈਕਟਸ ਹੈਗੇ ਆ ਜਗਜੀਤ ਕੌਰ ਦੇ ਮਾਮਲੇ ਜਿਹਦੇ ਕਰਕੇ ਸਾਰਾ? ਸਿਰਸਾ ਸਾਹਿਬ ਨੇ ਦੱਸਿਆ ਨਾ ਫੈਕਟਸ? ਨਹੀਂ, ਸਿਰਸਾ ਸਾਹਿਬ ਤੇ ਡਿਪੈਂਡੇਬਲ ਰਹੀਏ ਜਾਂ ਸਰਕਾਰ ਦੇ ਕੋਲ? ਸਰਕਾਰ ਵੀ ਕਰ ਰਹੀ ਹੈ। ਨਹੀਂ, ਜੇ ਸਰਕਾਰ ਸੁਹਿਰਦ ਹੈਗੀ ਆ, ਸਰਕਾਰ ਨੇ ਉੱਥੇ ਕਿਸੇ ਨਾਲ ਗੱਲ ਕੀਤੀ? ਬਿਲਕੁਲ ਠੀਕ ਕਹਿ ਰਹੇ। ਦਿੱਲੀ ਕਮੇਟੀ ਦੇ ਪ੍ਰਧਾਨ ਜੋ ਸਿਰਸਾ,
जो कह रहे हैं असी उन्हां तत्थां नूं ही मन के अगे तुरिए जां सरकार दे कोले कोई इहो जिहे फैक्ट्स हैगे जिहड़े अकाली दल नाल वी सांझे होए जां दिल्ली कमेटी नाल वी सांझे होए। के पी जी, पहलां तां इह गल आपां मन के चलीए कि जिहड़ा मनजिंदर सिंह सिरसा साहब बयान दे रहे ने उह प्रोपर परिवार दे इन टच हो के उत्थे दे नाल प्रोपर परिवार दी उहनां नाल गल हो रही उह तां बयान दे रहे। दूजी गल यह भी समझन की लड़ है कि ठीक है अज आप इन चाहे रख कोशिश कर लिए रंगत देने की कि जो भी ननकाणा साहब के बार होया सिर्फ एक लड़की करके होया बट उत्थे हज़ार तो उपर लोगों की भीड़ कट्ठी हुंदी है ननकाणा साहब के बार गोलियां चलाई जाती है वट्टे मारे जाते और शरेआम वीडियो कहा जा रहा है कि सिखा नूं भजावांगे ननकाणा साहब का नाम बदलांगे। कुड़ी वाला कला मसला है तो तुम मैनूं एक गल दसो ननकाणा साहब एक विश्व के बिच एक स्थान है उस गल का ननकाणा साहब दे विच इही जी ऐसी वहशियाना हरकत कोई कर दे और वह एडमिनिस्ट्रेशन उत्थे चुप खड़ी मूर्ख दर्शक की आपां समझ सकते हैं कि एक कुड़ी का इंसीडेंट ठीक है कुड़ी का इंसीडेंट हो सकता है पर की एक कुड़ी दे इंसीडेंट नाल एक इही जी पाए जगह आम सिखां दी गल सुनी है तुसीं उत्थे उन्होंने कहा कि पुलिस ने इंटरवीन किया उत्थे जिहड़ा उत्थे मुस्लिम भाईचारा सीगा उन्होंने कुछ सिख भाईचारे दे लोकां नूं उत्थे जाण तों रोकिया भी है बचाया भी उन्होंने तुसीं उन्होंने बयान सुने। के पी जी मैंने एक गल दसो ठीक है एक तुसी बयान ले रहे हो जेड़ी चीज़ सामने दिख रही है मैंने एक गल दसो पाकिस्तान की सरकार नू किने रोकया जिन्हां एक 48 घंटे तो वध दा समा लग गया एक बंदे ते एक्शन लैण नू अगर इंटरनेशनल कम्यूनिटी का कला हिंदुस्तान नहीं इंटरनेशनल कम्यूनिटी का प्रेशर ना हुंदा तो FIR भी दर्ज नहीं होनी सी 48 घंटे एक FIR बंदा वीडियो दे विच है बंदे दे सारे वेयर अबाउट्स पता ने दूजी गल इफ यू लुक एट इमरान खान पॉलिसीज उन्होंने सिख कम्यूनिटी लिए की नहीं किया करतारपुर इनिशिएटिव तो लैके गुरु नानक साहब की यूनिवर्सिटी उन्होंने कॉइन्स इन्होंने किन्ना अपग्रेड काम किया। देखो वो फैमिली जी है पड़की हुई है क्योंकि उन्होंने सारे रिलेटिव पाकिस्तान पुलिस ने तंग करके टॉर्चर किया कि तुम कुड़ी छोड़ो वो कुड़ी आप नहीं जाना चाहती दिस इज द फैक्ट विच दे आर नॉट एड्रेसिंग। ठीक है मैं छोटा गुरुद्वारों की गल कर दो ननकाणा साहब गुरुद्वारा इज इंटैक्ट गुरुद्वारे तो साढ़े इंडिया विच ने हू बर्न्ड द गुरुद्वाराज इन इंडिया पाकिस्तान केड़े गुरुद्वारे साड़े ने। चलो मैं एक छोटा ब्रेक लैके मैं इस सवाल पर आऊँगा वापस ब्रेक लैना लाजमी हैगा पर इस ब्रेक के विचाले कि सिखा दे उत्ते तशद्दत है जिहड़ा वो कौन करवा रहा है किसकी साजिश है की है घट गिनती सिख है आपदे आप नूं सुरक्षित कित्थे महसूस करने बहुत सारे सवाल है क्या पर जिहड़ा सवाल इत्थे ये चुकया जा रहा है कि भारत अते पाकिस्तान दे विच घट गिनती कौमां किन्नियां सुरक्षित हैगियां सवाल अपने विच बहुत वड्डा हो जांदा मुल्क कोई भी होवे जिथे घट गिनती दे खिलाफ मनुखी अधिकारों का कारण होगा उत्थे मंच गल करेगा। ब्रेक तो वापस आके फिर गल करांगे। सवाल एक पिछले सवाल अस ये कह रहे हैं पूरी दुनिया में सिखा की सुरक्षा को लैके कि सियासत संजीदा है की है इस सवाल से असं वापस आए हैं। सुदेश रोपड़ कैप्टन अमरिंदर सिंह ने चिंता उदन भी जताई सी हुण फिर जता रहे हैं जो श्री अकाल तख्त साहब के कार्यकारी जथेदार साहब का बयान आया वह कहते चिंताजनक है यह मामला की कहना चाहोगे। नहीं देखो जो बिल्कुल कैप्टन साहब ने उस दिन भी सब तो पहला रिएक्ट किया और जो सारे एपीसोड में मंदभागा करार दिता सी और कैप्टन साहब ने जो जसदार साहब ने कहा उदे ते भी रिएक्ट किया और उन्होंने इदे नाल नाल ये भी गल कही है भी जे अज जसदार साहब नूं ये लगता है भी सिख इंडिया दे विच भी जिवें उन्होंने कहा भी किते भी सेफ नहीं हैगे तो फिर इस गल की सारी जिम्मेवारी फिर अकाली दल दे ਉੱਪਰ ਆ ਜਾਂਦੀ ਹੈ ਵੀ ਉਹ ਅਕਾਲੀ ਦਲ ਫਿਰ ਬੀਜੇਪੀ ਨਾਲੋਂ ਨਾਤਾ ਕਿਉਂ ਨਹੀਂ ਤੋੜਦਾ ਨਹੀਂ ਕੈਪਟਨ ਸਾਹਿਬ ਕੈਪਟਨ ਸਾਹਿਬ ਜਥੇਦਾਰ ਸਾਹਿਬ ਦੀ ਸਟੇਟਮੈਂਟ ਦੇ ਨਾਲ ਸਹਿਮਤੀ ਪ੍ਰਗਟਾ ਰਹੇ ਹੈ ਜਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਨਾਲ ਸਹਿਮਤੀ ਪ੍ਰਗਟਾ ਰਹੇ ਮੈਂ ਵੀ ਇਹ ਜ਼ਰੂਰ ਸਮਝਣਾ ਚਾਹੁੰਦਾ ਤੁਹਾਨੂੰ ਕਿਉਂਕਿ ਜੋ ਸਾਡੇ ਕੋਲ ਸਟੇਟਮੈਂਟ ਹੈ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਮੁੱਖ ਮੰਤਰੀ ਨੇ ਕਿਹਾ ਕਿ ਭਾਵੇਂ ਉਹ ਖੁਦ ਸ਼੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਦੀ ਇਸ ਕਥਨ ਨਾਲ ਸਹਿਮਤ ਨਹੀਂ ਹਨ ਕਿ ਭਾਰਤ ਵਿੱਚ ਸਿੱਖ ਸੁਰੱਖਿਅਤ ਨਹੀਂ ਹਨ ਪਰ ਜੇਕਰ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਹਨ ਤਾਂ ਉਹਨਾਂ ਨੂੰ ਮਾਮਲਾ ਸ਼੍ਰੋਮਣੀ ਅਕਾਲੀ ਦਲ ਕੋਲ ਉਠਾਉਣਾ ਚਾਹੀਦਾ ਇਹਨਾਂ ਨੂੰ ਕੈਪਟਨ ਸਾਹਿਬ ਖੁਦ ਇਹ ਨਹੀਂ ਮੰਨਦੇ ਪਏ ਕੈਪਟਨ ਸਾਹਿਬ ਨੂੰ ਲੱਗਦਾ ਕਿ ਸਿੱਖ ਸੁਰੱਖਿਅਤ ਹੈ ਜੇ ਮੈਂ ਇਹ ਬਿਆਨ ਨਹੀਂ ਸਮਝ ਪਾ ਰਿਹਾ ਤਾਂ ਮੈਨੂੰ ਸਮਝਾ ਦਿਓ ਮੈਂ ਤਾਂ ਬਿਲਕੁਲ ਇਹੀ ਤਾਂ ਮੈਂ ਕਹਿ ਰਿਹਾ ਇੱਥੇ ਸਿੱਖ ਸੁਰੱਖਿਅਤ ਹੈ ਬਿਲਕੁਲ ਕੋਈ ਭਾਰਤ ਵਿੱਚ ਸਿੱਖ ਸੁਰੱਖਿਅਤ ਬਿਲਕੁਲ ਸੁਰੱਖਿਅਤ ਨੇ
ਸੀਏ ਤੇ ਵਿਰੋਧ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਦੀ ਇਹ ਸਟੇਟਮੈਂਟ ਨੂੰ ਕਿਵੇਂ ਮੰਨਿਆ ਜਾਵੇ, ਕਿਸ ਤਰੀਕੇ ਨਾਲ ਲਿਆ ਜਾਵੇ? ਨਹੀਂ ਤੁਸੀਂ ਸੀਏ ਨਾਲ ਤਾਂ ਉਹਦੇ ਵਿੱਚ ਹੀ ਘੱਟ ਗਿਣਤੀਆਂ ਦੀ ਗੱਲ ਹੋ ਰਹੀ ਸੀ ਨਾ, ਮਾਈਨੋਰਟੀ ਦੀ ਗੱਲ ਹੋ ਰਹੀ ਸੀ। ਹਾਂਜੀ, ਇਹਦਾ ਮਤਲਬ ਸਿਰਫ ਮੁਸਲਮਾਨ ਆ ਜਿਹੜੇ ਉਹ ਉਹਨਾਂ ਨੂੰ ਖਤਰਾ, ਸਿੱਖਾਂ ਨੂੰ ਕੋਈ ਖਤਰਾ ਨਹੀਂ ਭਾਰਤ ਦੇ ਵਿੱਚ। ਕੈਪਟਨ ਸਾਹਿਬ ਇਹ ਕਹਿਣਾ ਚਾਹ, ਮੈਨੂੰ ਥੋੜਾ ਸਮਝਾ ਦਿਓ, ਮੈਨੂੰ ਸਮਝ ਨਹੀਂ ਆ ਰਿਹਾ। ਦੇਖੋ ਤੁਸੀਂ, ਤੁਹਾਨੂੰ ਜੋ ਸਮਝ ਨਹੀਂ ਆ ਰਿਹਾ ਜਾਂ ਸਮਝ ਆ ਰਿਹਾ, ਦੇਖੋ ਉਹ ਤਾਂ ਉਹ ਨਹੀਂ, ਮੈਂ ਨਹੀਂ ਉਹਦੇ ਬਾਰੇ ਕਹਿ ਸਕਦਾ। ਨਹੀਂ ਮੈਨੂੰ ਮੈਨੂੰ ਸਮਝ ਆਊਗੀ ਤਾਂ ਸਾਡੇ ਦਰਸ਼ਕਾਂ ਨੂੰ ਕਹਿ ਲੈਣਾ, ਕਹਿਣਾ ਵੀ ਕਹਿ ਲੈਣ ਦੋ ਨਾ ਮੈਨੂੰ, ਬੋਲੋ ਜੋ ਮੈਂ ਕਹਿ ਲੂੰਗਾ ਉਸ ਤੋਂ ਬਾਅਦ ਤੁਸੀਂ ਕਹਿ ਲਿਓ। ਬੋਲੋ ਬੋਲੋ। ਮੈਂ ਤਾਂ ਤੁਹਾਨੂੰ ਜਿਵੇਂ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਜੋ ਕੈਪਟਨ ਸਾਹਿਬ ਦੇ ਕਹਿਣ ਦਾ ਮਤਲਬ ਹੈਗਾ ਵੀ ਜੇ ਉਹਨਾਂ ਨੂੰ ਇਹ ਲੱਗਦਾ ਤਾਂ ਉਹਨਾਂ ਨੇ ਇਹ ਜਿਹੜੀ ਹੈਗੀ ਬਿਲਕੁਲ ਕਲੀਅਰ ਗੱਲ ਕਹੀ ਹੈ ਉਸ ਪ੍ਰੈਸ ਸਟੇਟਮੈਂਟ ਦੇ ਵਿੱਚ ਵੀ ਉਹਨਾਂ ਨੂੰ ਅਕਾਲੀ ਦਲ ਨੂੰ ਜਿਹੜਾ ਹੈਗਾ ਬੀਜੇਪੀ ਦੇ ਨਾਲ ਆਪਣੇ ਸੰਬੰਧ ਤਾਂ ਉਹ ਕਰਨਾ ਚਾਹੀਦਾ। ਆਪਣੀ ਗੱਲ ਕਰ ਲਈ ਅਗਲੀ ਗੱਲ ਵੀ ਸੁਣ ਲਓ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪਾਕਿਸਤਾਨ ਦੇ ਉਲਟ ਭਾਰਤ ਨੂੰ ਹਮੇਸ਼ਾ ਹੀ ਇੱਕ ਨਿਰਪੱਖ ਰਾਸ਼ਟਰ ਹੋਣ ਦਾ ਮਾਣ ਰਿਹਾ ਹੈ ਅਤੇ ਇੱਥੇ ਧਾਰਮਿਕ ਆਧਾਰ 'ਤੇ ਕੋਈ ਵਿਤਕਰੇਬਾਜ਼ੀ ਨਹੀਂ ਹੈ। ਇਹੀ ਕੈਪਟਨ ਅਮਰਿੰਦਰ ਸਿੰਘ ਦੀ ਸੀਏ 'ਤੇ ਸਟੇਟਮੈਂਟ ਕੁਝ ਦਿਨ ਪਹਿਲਾਂ ਦੀ ਸੀ, ਉੱਥੇ ਕਹਿੰਦੇ ਧਾਰਮਿਕ ਆਧਾਰ 'ਤੇ ਵਿਤਕਰੇਬਾਜ਼ੀ ਹੋ ਰਹੀ ਹੈ। ਅੱਜ ਕਹਿ ਇੱਕ ਸੁਣ ਤੋ ਸਵਾਲ ਪੂਰਾ ਸੁਣ ਲਓ, ਇੱਥੇ ਕਹਿ ਰਹੇ ਵਿਤਕਰੇਬਾਜ਼ੀ ਨਹੀਂ, ਹੁਣ ਕਿਹੜੇ ਕੈਪਟਨ ਅਮਰਿੰਦਰ ਸਿੰਘ ਸਹੀ ਆ, ਉਹ ਵਾਲੇ ਜਾਂ ਹੁਣ? ਮੈਂ ਕਹਿੰਦਾ ਕੈਪਟਨ ਅਮਰਿੰਦਰ ਸਿੰਘ ਇੱਥੇ ਬਿਲਕੁਲ ਠੀਕ ਨੇ, ਤੁਸੀਂ ਇਸ ਗੱਲ ਨੂੰ ਜੇ ਉਸ ਗੱਲ ਨਾਲ ਲਿੰਕ ਕਰਕੇ ਕਰੋਗੇ ਤਾਂ ਤੁਹਾਡੇ ਵਾਸਤੇ ਇਹ ਗੱਲ ਠੀਕ ਨਹੀਂ ਹੈਗੀ। ਮੇਰੀ ਹੁਣ ਗੱਲ ਚਲੋ ਠੀਕ ਆ, ਮੇਰੇ ਵਾਸਤੇ ਕੀ ਠੀਕ ਨਹੀਂ ਹੈਗੀ, ਮੈਨੂੰ ਮੈਂ ਉਹੀ ਗੱਲ, ਮੇਰੀ ਗੱਲ ਕੰਪਲੀਟ ਹੋ ਜੂਗੀ ਤਾਂ ਤੁਸੀਂ ਦੱਸ ਦਿਓ ਨਾ। ਮੈਂ ਗੱਲ ਇਹ ਕਹਿ ਰਿਹਾ ਵੀ ਜਦੋਂ ਸੀਏਏ ਦੀ ਗੱਲ ਹੈ ਉੱਥੇ ਉਸ ਐਕਟ ਦੇ ਵਿੱਚ ਜਿਹੜੀ ਕੰਸਟੀਟਿਊਸ਼ਨ ਵਾਇਓਲੇਟ ਹੋਇਆਗਾ, ਕਿਉਂਕਿ ਉੱਥੇ ਇੱਕ ਅਸੀਂ ਮਾਈਨੋਰਟੀ ਕਮਿਊਨਿਟੀ ਨੂੰ ਵਿੱਚੋਂ ਛੱਡਿਆ, ਉੱਥੇ ਤੇ ਸਾਡਾ ਕਿੰਤੂ ਪਾਤ ਹੈ। ਧਾਰਮਿਕ ਵਿਤਕਰੇਬਾਜ਼ੀ ਹੈ ਜਾਂ ਨਹੀਂ? ਬਿਲਕੁਲ ਧਾਰਮਿਕ ਧਾਰਮਿਕ ਹੈ ਨਾ। ਹਾਂ, ਬਸ ਇਹੀ ਇਹੀ ਸਵਾਲ ਮੈਂ ਲੈਣਾ ਚਾਹੁੰਦਾ ਸੀ ਤੁਹਾਡੇ ਤੋਂ। ਪ੍ਰਸਮਜੀਤ ਸਿੰਘ, ਸਾਰੇ ਸਿਆਸਤ ਕਰਦੇ ਪਏ ਆ? ਬਿਲਕੁਲ ਕਰਦੇ ਪਏ। ਨਹੀਂ, ਇਸ ਸਿਆਸਤ ਦੇ ਵਿਚਾਲੇ ਸੰਜੀਦਗੀ ਕੋਈ ਨਹੀਂ ਹੈਗੀ। ਦੇਖੋ ਗੱਲ ਇਹ ਹੈ ਸਾਰੇ ਸਾਹਮਣੇ, ਜੇ ਪਾਕਿਸਤਾਨ ਦੇ ਵਿੱਚ ਘੱਟ ਗਿਣਤੀ ਸਿੱਖ ਭਾਈਚਾਰਾ ਹੁਣ ਹੋਰ ਘੱਟ ਗਿਣਤੀ ਵਿੱਚ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਨਹੀਂ ਨਹੀਂ, ਇੱਕ ਤਾਂ ਜਿਹੜੀ ਉਹ ਬਿਆਨ ਜਿਹੜਾ ਸ਼ਿਵਰਾਜ ਚੌਹਾਨ ਜੀ ਦੇ ਰਹੇ ਆ, ਅਤੇ ਸਾਰੇ ਬੀਜੇਪੀ ਆਰ ਐੱਸ ਐੱਸ ਇੱਕੋ ਬੋਲੀ ਦੇ ਵਿੱਚ ਬੋਲਦੀ ਹੈਗੀ ਕਿ 23% ਸੀਗੇ ਹੁਣ ਸਾਡੇ ਉੱਥੇ 2% ਰਹਿ ਗਏ, ਝੂਠ ਹੀ ਬੋਲੀ ਜਾਂਦੇ ਆ। ਤੁਸੀਂ ਫੈਕਟ 'ਤੇ ਕਰੈਕਟ ਕਰ ਲਓ ਆਪਣੇ, ਜਿੰਨੇ ਪਾਕਿਸਤਾਨ ਦੇ ਵਿੱਚ ਉਦੋਂ ਸੀਗੇ ਪਾਕਿਸਤਾਨ ਦੇ ਵਿੱਚ 0.1 ਜਾਂ 2% ਘਟੇ ਹੋਣਗੇ, ਇਹ ਜਿਹੜੇ ਘੱਟ ਗਿਣਤੀਆਂ ਦੇ ਜਿਹੜੀ ਪਾਕਿਸਤਾਨ ਜਿਹੜਾ ਪੱਛਮੀ ਪਾਕਿਸਤਾਨ ਜਿਹੜਾ, ਬੰਗਲਾਦੇਸ਼ ਦੇ ਵਿੱਚ ਜ਼ਰੂਰ 23% ਉਦੋਂ ਸੀਗੇ ਜਦੋਂ ਆਜ਼ਾਦੀ ਹੋਈ, ਅਤੇ 71 'ਚ ਜਦੋਂ ਅਸੀਂ ਉੱਥੇ ਗਏ ਹਾਂ। ਜਿਹੜੀ ਸ਼ਿਵਰਾਜ ਚੌਹਾਨ ਦੀ ਸਟੇਟਮੈਂਟ ਦੀ ਗੱਲ ਕਰਦੇ ਪਏ, ਸ਼ਿਵਰਾਜ ਚੌਹਾਨ ਨੇ ਕਿਹਾ ਹਿੰਦੂ ਸਿੱਖ ਜਿਹੜੇ ਵੀ ਉੱਥੇ ਮਨਿਓਰਟੀ ਵਿੱਚ ਹੈਗੇ ਆ ਉਹ 23% ਤੋਂ 2% ਤੋਂ ਵੀ ਘੱਟ ਕੇ ਰਹਿ ਗਏ। ਨਹੀਂ, ਗਲਤ ਕਹਿ ਰਹੇ ਆ ਨਾ, ਫੈਕਚੁਅਲੀ ਕਰੈਕਟ ਨਹੀਂ ਹੈਗਾ, ਮੈਂ ਤਾਂ ਕਹਿ ਰਿਹਾ ਗਲਤ ਕਹਿ ਰਹੇ ਆ। ਬੰਗਲਾਦੇਸ਼ ਦੇ ਵਿੱਚ ਇਸ ਵੇਲੇ 9-10% ਹੈਗੇ ਆ, ਬੰਗਲਾਦੇਸ਼ 'ਚੋਂ ਮਾਈਗ੍ਰੇਟ ਕੀਤੇ ਜਦੋਂ 71 ਦੇ ਵਿੱਚ ਬੰਗਲਾਦੇਸ਼ ਬਣ ਗਿਆ, ਈਸਟ ਪਾਕਿਸਤਾਨ ਨਹੀਂ ਰਿਹਾ। ਪਰ ਜਿਹੜਾ ਦੂਸਰਾ ਪੱਛਮੀ ਪਾਕਿਸਤਾਨ ਆ ਉਹਦੇ ਵਿੱਚ 19-21 ਦਾ ਫਰਕ ਪਿਆ, ਬਹੁਤਾ ਫਰਕ ਨਹੀਂ ਪਿਆ। ਇਹ ਸਾਰਿਆਂ ਨੂੰ ਜੋੜ ਕੇ ਗਲਤ ਫਿਗਰ ਜਗ੍ਹਾ ਜਗ੍ਹਾ ਕੋਟ ਕਰਦੇ ਪਏ। ਤੁਹਾਡੇ ਮੁਤਾਬਕ ਕਿੰਨੇ ਆ ਫਿਰ ਸਿੱਖ ਉੱਥੇ? ਕਿੱਥੇ ਜਿਹੜੇ ਹਿੰਦੂ ਸਿੱਖ ਕਿੰਨੇ ਆ ਉੱਥੇ? ਉੱਥੇ ਉੱਥੇ ਪਾਕਿਸਤਾਨ ਦੇ ਵਿੱਚ ਘਟੇ ਆ ਕਿ ਵਧੇ? ਮੈਨੂੰ ਸਿੰਪਲ, ਜੇ ਤੁਹਾਡੇ ਕੋਲ ਆਂਕੜੇ ਨਹੀਂ ਆ ਕਿ ਮੈਨੂੰ ਸਿੰਪਲ ਜਿਹਾ ਜਵਾਬ ਦਿਓ, ਘਟੇ ਆ ਕਿ ਵਧੇ? 1998 ਨਹੀਂ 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 ਥੋੜੇ ਜਿਹੇ ਘਟੇ ਹੋਣਗੇ, ਪਰ ਬਹੁਤ ਮਾਮੂਲੀ। ਪਰ ਉਹ ਰੈਗੂਲਰ ਸੈਂਸਸ ਸਾਡੇ ਵਾਂਗੂ ਨਹੀਂ ਕਰਦੇ, 1998 ਤੋਂ ਬਾਅਦ ਪਾਕਿਸਤਾਨ ਨੇ ਸੈਂਸਸ ਨਹੀਂ ਕੀਤਾ, ਇਸ ਕਰਕੇ ਤੁਸੀਂ ਅਪਡੇਟਡ ਅੰਕੜੇ ਨਹੀਂ ਦੇ ਸਕਦੇ। ਅਗਲੀ ਗੱਲ, ਪਰ ਜਿਹੜੀ ਇੰਪੋਰਟੈਂਟ ਗੱਲ ਹੈ ਜਿਹੜੀ ਤੁਸੀਂ ਇਹ ਗੱਲ ਕਹੀ ਸੀ ਕਿ ਇਹ ਸਿਆਸਤ ਕਰਦੇ, ਕਾਂਗਰਸ ਇਹ ਸੋਚਦੀ ਹੈ ਕਿ ਜਿਹੜੀ ਹਿੰਦੂ ਬਹੁ ਗਿਣਤੀ ਹੈਗੀ ਆ ਉਸ ਦੇ ਵਿੱਚੋਂ ਅਸੀਂ ਆਈਸੋਲੇਟ ਨਹੀਂ ਹੋਣਾ, ਪਰ ਨਾਲ ਹੀ ਨਾਲ ਅਸੀਂ ਘੱਟ ਗਿਣਤੀਆਂ ਦੇ ਵਿੱਚ ਨਾਲ ਵੀ ਖਲੋਣਾ। ਇਹ ਇਹਨਾਂ ਦੀ ਦੁਬਧਾ ਦੋਵਾਂ ਬੇੜੀਆਂ 'ਚ ਲਗਾਤਾਰ ਖਰੀ ਕਰੀ ਜਾਂਦੇ ਆ। ਕਦੀ ਇਹ ਪਾਕਿਸਤਾਨ ਦੇ ਵਿਰੁੱਧ ਕੈਪਟਨ ਸਾਹਿਬ ਦਾ ਬਿਆਨ ਠੋਕ ਕੇ ਆ ਜਾਂਦਾ ਕਿ ਉਹ ਜੇ ਇੰਜ ਕਰਨਗੇ ਉਹਨਾਂ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਕਦੀ ਫਿਰ ਉਹਨਾਂ ਦਾ ਧੰਨਵਾਦ ਵੀ ਕਰ ਦੇਣਗੇ। ਇਹ ਵੈਸੀਲੇਟਿੰਗ ਪੋਜੀਸ਼ਨ ਬੀਜੇਪੀ ਨੇ ਟੈਂਪਰੇਚਰ ਮੈਨੂੰ ਇਸ ਬਿਆਨ ਤੋਂ ਇੱਕ ਚੀਜ਼ ਸਮਝ ਆ ਰਹੀ ਹੈ, ਹਾਲਾਂਕਿ ਰੋਪੜ ਸਾਹਿਬ ਪਤਾ ਨਹੀਂ ਇਸ ਨੂੰ ਇਸ ਤਰੀਕੇ ਨਾਲ ਸਮਝਣਗੇ ਕਿ ਨਹੀਂ। ਮੈਨੂੰ ਇਹ ਸਮਝ ਆ ਰਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦਾ ਨਿਸ਼ਾਨਾ ਬੀਜੇਪੀ ਨਹੀਂ, ਅਕਾਲੀ ਦਲ ਸਿਰਫ। ਨਹੀਂ ਨਹੀਂ ਨਹੀਂ, ਦੋਵੇਂ ਗੱਲਾਂ ਆ। ਆਪਣੀ ਆਪਣੀ ਜਿਹੜੀ ਕਾਂਸਟੀਚੁਐਂਸੀ ਨੂੰ, ਜਿਹੜੀ ਹਿੰਦੂ ਮੈਜੋਰਿਟੀ ਕਾਂਸਟੀਚੁਐਂਸੀ, ਉਹਨੂੰ ਬਚਾਉਂਦੇ ਹੋਏ ਅਕਾਲੀ ਦਲ 'ਤੇ ਅਟੈਕ ਕਰਨਾ, ਇਹ ਡਬਲ ਉਹਨਾਂ ਦਾ ਪਰਪਸ ਹੈਗਾ। ਔਰ ਬਿਲਕੁਲ ਬਿਲਕੁਲ ਉਹ ਸਾਫ਼ ਸਾਫ਼ ਇਸ ਕੋਈ ਦੋ ਰਾਏ ਨਹੀਂ ਹੈਗੀ ਕਿ ਅਕਾਲੀ ਦਲ 'ਤੇ ਸਿੱਧਾ ਸਿੱਧਾ ਅਟੈਕ ਹੈਗਾ, ਉਹ ਤਾਂ ਲਗਾਤਾਰ ਹੀ ਹੈਗਾ। ਠੀਕ ਹੈ, ਅਕਾਲੀ ਦਲ ਨੂੰ ਵੀ ਇਉਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਜਾਂ ਕੇਂਦਰ ਸਰਕਾਰ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਸਿਰਫ ਅਕਾਲੀ ਦਲ ਬਾਰੇ ਕਹਿਣਾ ਚਾਹੁੰਦੇ? ਕਲੀਅਰ ਸਾਹਿਬ, ਨਹੀਂ ਐਸੀ ਕੋਈ ਗੱਲ ਨਹੀਂ ਹੈਗੀ। ਮੈਨੂੰ ਇਹ ਲੱਗਦਾ ਕਿ ਅਮਰਿੰਦਰ ਸਿੰਘ ਜੀ ਆਪ ਹੀ ਇਸ 'ਤੇ ਕਨਫਿਊਜ਼ਡ ਹੈ, ਉਹਨਾਂ ਦਾ ਸਟੈਂਡ ਉਹਨਾਂ ਨੂੰ ਸਮਝ ਨਹੀਂ ਆ ਰਿਹਾ, ਕਿਉਂਕਿ ਕਈ ਵਾਰੀ ਮੈਨੂੰ ਅਮਰਿੰਦਰ ਸਿੰਘ ਜੀ ਦੇ ਬਹੁਤ ਬਿਆਨ ਇੱਦਾਂ ਦੇ ਹੋ ਜਾਂਦੇ ਆ
जिथे वह अकाली दल का विरोध करने के चक्कर च अपने जो पार्टी के मूल सिद्धांत है या अपना जो पहला स्टैंड लिया होंगे तो भटक जाते हैं कितने तुम्हें यह तो नहीं लगता अकाली दल के सरकार की बोली बोलते कैप्टन अमरिंदर सिंह नहीं सानू ऐसा कुछ नहीं केंद्र सरकार की बोली अगर मैं तो यह गल कह कि अगर कैप्टन साहब आना चाहते अगर बीजेपी वे ही जाना चाहते तो स्वागत है लगता पे इमरान खान का की रोल होना चाहिए इस सारे मामले के एक सिख नौजवान का कतल होंगे उसकी वजह का खुलासा नहीं होगा वजह की हैगी है ननकाणा साहब से पथराव होंगे इस पूरे मामले इमरान खान तो की उम्मीद करता भारत देखो वैसे तो पाकिस्तान की सरकार तो जो उन्होंने पॉलिसीज ने इमरान खान की तो पूरी तरह उत्थे चलती नहीं है जो है आर्मी का है हिसाब ते उदे तो की उम्मीद करिए उत्थों हिंदू किन्ने अत्याचार उन्होंने हुए सिखा ते किन्ने हुए और उदे लई जे गल करदे आ तां इत्थे बैठे लोगों नूं उत्थे इमरान खान दी नहीं चलदी उत्थे पाकिस्तान दे विच सिर्फ आर्मी दी चलदी है तुसीं कह रहे हो फिर बीजेपी लीडर जां अकाली दल दे लीडर ये बयान क्यों दिंदे आ सिद्धू इमरान आपदे यार नूं जाके कवे जो इमरान दी चलदी नहीं फिर आपदे यार नूं जाके कहूगा की गल सुनो सिद्धू बहुत बड़ी ठेकेदारी करता सी बाजवा नाल भी जफ्फी जफ्फी पा के आए सी इस करके कहंदे आ होर कोई गल नहीं है नहीं सिद्धू मिस्टर सिद्धू नूं बाजवा नूं कहना चाहिए जां इमरान खान नूं कहना चाहिए मेरी गल मैं इहनूं क्लीयर कर हां बोलो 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 मिस्टर सिद्धू तां जो कहना ओह उहनां दा किरदार आ उस ते मैं बहुते कमेंट नहीं करना चाहुंदा क्योंकि जिहड़ा बंदा ही बेलगाम होवे उहदे बारे की कहीए मैं इहदे च इह कहना चाहुंदा कि कैप्टन अमरिंदर सिंह उहनां ने जिहड़ी गल कही है उहनां ने कहा कि हिंदुस्तान च सिखां ते कोई अत्याचार नहीं हो रहा जवाब ही लेना सूझवान लीडर है मेरे मैं इस गल सहमत नहीं कि उन्होंने कितों बुद्धि आई है जथेदार अकाल तख्त साहब सिख पंथ की सरमौर शख्सियत ने सो उन्होंने बारे ऐसे शब्द असी ना उरे डिबेट से सुनांगे ते ना मैं बेनती करूंगा कि अगे तो अजे ना वरते जाण पिछले समय से घटनावां होईयां ने मध्य प्रदेश भी होईयां और अमरिंदर सिंह जी नूं पुछना चाहीदा कि उत्थे इन्हां दे आपके कांग्रेस की सरकार है मैं उत्थे भी आ रहा गुजरात च भी हुई है सो जथेदार साहब पूरे फैक्ट्स ते बोले ने उन्होंने गल की है कि उरे भी ये जिहड़ियां घटनावां होईयां ने नहीं होणियां चाहीदियां जथेदार साहब दे बयान दे बयान ते एक मिनट प्लीज आ रहा करे साहब जथेदार साहब दे बयान ते की अकाली दल अपनी सहयोगी भारतीय जनता पार्टी दे नाल गल करेगा कोई या नहीं बिल्कुल जरूर करेगा अगर अकाल तख्त दे जथेदार साहब दा कोई बयान है ता ओहो कला अकाली दल ते नहीं अकाल तख्त दे जथेदार साहब सिख पंथ दी शख्सियत ने सो मैं दोबारा कह रहा कि उन्होंने किसी पार्टी नाल कोई लेना देना नहीं यानी कि अकाली दल भी मानता है कि हिंदुस्तान विच सिख सुरक्षित नहीं है अकाली दल उन्हां दी जिहड़ियां उन्होंने तीन एग्जाम्पलां दित्तियां ने अकाली दल उन्हां दी ताकीद करदा मध्य प्रदेश क्यों नहीं होया मध्य प्रदेश होया जिथे भी होया ओह मैं देखो जथेदार साहब ने कहा हिंदुस्तान विच सिख सुरक्षित नहीं है मेरा सवाल हैगा कि अकाली एक मिनट सुन तो लो मेरा सवाल हैगा कि अकाली दल ये मानता है कि भारत विच सिख सुरक्षित नहीं है जथेदार साहब ने यह गल कही है कि हिंदुस्तान के विच उन्होंने जगावां दे नाल इन्हें गुजरात विच जो हो रहा है शिलोंग विच जो हो रहा है मध्य प्रदेश भी हो रहा है उन्होंने घटनावां नूं हाईलाइट किया जथेदार साहब का इन जनरल बयान नहीं उन्होंने स्पैसिफिक नाम लैके दसिया सो जिहड़ी उह गल उह कह रहे ने उत्थे वाकई होया ते चिंता दा विशा और असीं अपनी भाईवाल नाल टेकअप कर भी रहे हैं और करांगे ठीक है तुसीं आज तरीके नाल जवाब दे सकदे हां गरवाल साहब मैं ब्रेक लेनी हां जथेदार साहब एक इंस्टीट्यूशन आ उह खाली जथेदार नहीं हैगे कोई व्यक्ति नहीं हैगे उन्होंने आदेश देना होंगे सिख कौम ना कि उन्होंने इस तरह के पोलीटल बयान देने बिल्कुल उस तरह का उदा नहीं होना चाहिए होना चाहिए भले की गल नहीं लगी आदेश देना कौम नो की करना गुरुद्वारा प्रबंधक कमेटी भी देना मुख्यमंत्री बहुत सारे सवाल है कि है जिहड़े घट गिनती सिख भाईचारे संबंधित है कि है सारे सवालों के जवाब लैने लाजमी है कि है कितने
सिख है जिहड़े असुरक्षित महसूस करते हैं, कित्थे सुरक्षित महसूस करते हैं, जे सुरक्षित महसूस करते हैं तो क्यों करते हैं जे उन्होंने धार्मिक स्थानों पर गुरद्वारा साहबाना हमले किए जाएंगे तो किवें आपदे आप सुरक्षित महसूस करेंगे। ये सवाल सारे अगे खड़ा है, इस सवाल को संजीदगी एड्रैस करना भी लाजमी है। जे सारिया चीज़ों असी पोलीटिकल जामा पहना देंगे फिर किसी मसले का हल नहीं निकलेगा निकलेगा। सियासी चश्मे तो उपर उठ के सोचने की जरूरत है कि किसी मुल्क भी घट गिनती सिख भाईचारे तद हो निशाने तो हो सानू सारा सिर जोड़ना पवेगा। फिर तो वापस आके होर सवाल होने की जरूरत वाले को पूछे सवाल असं पूछे पूरी दुनिया में सिखा सुरक्षा लैके कि सियासत संजीदा है की है। हाँ जी प्रसम जी सिंह की कहना हाँ, मेरा तो इन्ना ही कहना है कि पहली गल तो मैं बिल्कुल जथेदार साहब के बयान नाल बिल्कुल सहमत हाँ और यह गल सोचनी कि जिहड़ियां राजनीतिक पार्टियां वो धर्म नूं जिन्ना मर्जी वरतन सारे देश नूं भावें पोलराइज करके रख देण धर्म के नाँ के उत्ते और एक कानून बनता उहदे च वी सारे धर्मां दे नाँ दे उत्ते ही मैनशन किया जाता। पर जे जथेदार कोई किसी बरादरी लई सिख कम्यूनिटी लई कोई इहो जिहा बयान दिंदे आ तो उहनूं आपां राजनीतिक करार दिंदे आ, इह बड़ी अफसोसजनक गल है। इह सोचण वाली दूजी गल कि जिहड़ी पाकिस्तान थोड़ा होर समझा दो जथेदार साहब ने जिहड़ा बयान दित्ता हैगा उह बयान पूरे भारत लई इक सुनेहा हैगा बिल्कुल हैगा जां सिर्फ उहनां स्टेट्स दी गल जथेदार साहब नहीं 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 पूरे भारत लई हैगा। उहनां ने जद इह गल कहती कि इत्थे भारत के कितने भी सुरक्षित नहीं पांच स्टेटा च नहीं है तो बाकी आटोमैटिकली इट इज पाकिस्तान बारे की जिथे नहीं हुआ यह मतलब पाकिस्तान बारे मैं इन्नी गल कहनी चाहना कि उत्थे जो भी होया बड़ा मंदभागा आप सारे ने कंडेम किया और कुड़ी वाला जिहड़ा सारा केस है वो इस करके दित्ता होया कि 9 तरीक नूं उत्थे तरीक पैनी है जिथे कुड़ी कोल बयान ले जाने आ कि तुसीं दसो किधर नूं जाना, इस करके वो सारा भड़किया। और दूजी गल जिहड़ी है कुटमार वाली गल ठीक विक्रम जी कह रहे सी जिथों सारी गल भड़की उहदे बारे मेरा इन्ना ही कहना है कि बंदे तो पहलां उस वेले शाम तक माफ़ी मंगाई उन्होंने सारिया तो वो वीडियो बना के सारियां साढ़े को आई उदों अगले दिन उन्होंने टैररिस्ट एक्ट जिहड़ा आ उहदे तहत अंदर किया और नॉन अवेलेबल एक्ट हैगा। मैं दूजे ये कह रहे थे हुण कलेर साहब कि 48 घंटे बाद किया असी जिहड़े जे एन यू च मुंडे कुट्टे आ पुलिस बाहर खड़ी रही और 48 घंटे हो गया जिहड़े कि वीडियो दे विच सारे चेहरे दिखाते गए कि आ बंदे सीगे सारे नज़र आ गए किन्ने बंदियां दे उत्ते तुसीं FIR दर्ज कराई आ। अपने देश दे विच तुसीं किसे किस्म दे कानून दी अपनी गल नहीं करदे और पाकिस्तान नूं कहिंदे कि 48 घंटे च क्यों उहनूं सीखा नहीं जिहड़े इक शख्स है तुसीं कार्रवाई दी गल करदे हो उहदे नाल ही सैटिस्फैक्शन हो जावे नहीं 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 ऐ नहीं गल मेरा गल है कि आपां इक जिहड़ा विदेश हैगा जिथे अपना देश अपनियां सरकारां अपने लोग चुनिया हुई साडियां गवर्नमेंटां जे वह एक्ट नहीं करदियां आपां उहदे तो कई गुणा ज़्यादा असी विदेशी गवर्नमेंट तो उम्मीद करते हैं। हाँ ये असी चाहुंदे आ कि उत्थे जिहड़े जिन्ने भी भाईचारे घट गिणतियां आ उन्हां दी सुरक्षा होनी चाहिए और तां ही होगी जे साडा देश लगातार उन्हां दे उत्ते अपनी फॉरन मिनिस्ट्री होर सारा दबदबा रहूगा। सदस्य रोपड़ की पंजाब सरकार वल्लों कोई वफद आ जिहड़ा उधर भेजा जाना चाहिए इस इन्हां पूरे मामलों देखे जाके जां श्रोमणी गुरद्वारा प्रबंधक कमेटी का कोई वफद जावे कि किहो जिहा वफद चुनदे हो तुसीं कोई वफद जाना चाहिए उधर पाकिस्तान दे विच नहीं देखो जिहड़ा पाकिस्तान नाल जो भी डील होना हैगा देखो श्रोमणी कमेटी ने तो अपने लैवल दे उत्ते एक्ट करना है वो मेरे ख्याल च कर भी रहे ने उन्होंने कोई डेपुटेशन वास्ते आलरेडी परमिशन मंगी हैगी जो जिन्नी कि साडी जानकारी है बाकी तो देखो एक कंट्री टू कंट्री है वो इंडिया ने करना है उहदे विच पंजाब ने तो असीं तां बेनती इमरान खान नूं भी कर सकते करते हैं कर भी सकते हैं तो पर असी जी साडा जिहड़ा साडे वल्लों जिहड़ी गल करनी है वह सिर्फ तो सिर्फ साडी जिहड़ा फॉरन मिनिस्ट्री है उसे नहीं करनी है। पंजाब सरकार वल्लों कोई इहो जिहा वफद नहीं जाना चाहिए नहीं जाना देखो मैं कहना जी असी इहनूं स्टेट का मामला नहीं ना है साडे देश का मामला है असी KP जी नूं इस गल नूं समझण की कोशिश करिए स्टेट दीआं जिहड़ीआं जिम्मेवारियां स्टेट करे जिहड़ीआं देश दीआं जिम्मेवारियां ने फॉरन मिनिस्ट्री बनी है वो अल्टीमेटली फॉरन मिनिस्ट्री टेकअप करो और जावे वह वफद भेजे वह कहो वह पंजाब तो भेजे वफद वह किसी होर स्टेट तो भेजे किनूं चाहुंदे आ भेजण। अच्छा मैनूं इक सवाल दा होर जवाब दो रोपड़ साहब जथेदार साहब का बयान उदों तिकर कांग्रेस को पसंद आता जो तिकर जथेदार साहब ना मीटिंगा होंदियां जो मीटिंग नहीं होंदी हुण मीटिंगा तो बाहर आ गया सारा मामला तो हुण जथेदार साहब के बयान के नाल असहमति प्रगटाई जाती है कोई ये कोई गल नहीं गी भी मीटिंगा वेले देखो पता की है KP जी मैं एक गल का मैं पहला मैनू ना मैनू इस गल का मैं एक गल की समझ नहीं आती असं हर गल रल कट क्यों करना चाहते हैं असी इस स्टेटमेंट नूं CAA नाल जोड़ लिया और ये हुण असी इहनूं पिछलियां कोई मीटिंगां नाल जोड़ लिया मैं कहना पिछलियां भी मीटिंगां बेसिटा रही सी जिहड़ियां जो हुंदियां रहियां भी तां बेसिटा रही जे जथेदार साहब ने कुछ कहा दूजी धिर ने मान लिया वो बेसिटा रही पहलां भी इस करके पर CM साहब ने नाल दी नाल इह भी कहा भी मैं जिहड़ा हैगा जथेदार दा जो इंस्टीट्यूशन हैगा असी उसनूं मानदे आ असी ठीक है भी मैं उहनां दी इस गल नाल जे उहनां नूं इह लगदा है
तो ऐसा एक्ट कर जो उन्होंने बयान च दिता तो नहीं फिर ठीक है अभी ठीक है गरेवाल साहब तुहाडे कोले हुण तक की रिपोर्ट हैगी ननकाना साहब ते पथराव दे मामले विच देखो सरकार ने साडे विदेश मंत्रालय ने गल कीती उहनां नाल उहनां दे एंबेसडर नूं बुलाया ते उहदे ते जो सरकार दी तरफों कार्रवाई हो सकती है वह आपदा एक्शन कर रहे हैं सरकार नूं कह रहे हैं कि इदां दीआं घटनावां नूं रोकिया जावे यही कर सकदा इक कंट्री दूसरे कंट्री नाल शांति शांतमई तरीके नाल और दूसरी गल जिहड़ी आ जिहड़ी प्रोफेसर मनजीत सिंह हुणी कह रहे सी मैं उहदा वी जवाब दे दिया ये जामिया मिलिया च अगर पुलिस पहलां बढ़ जांदी आ ਤਾਂ ਇਹ ਕਹਿੰਦੇ ਆ ਇਹਨਾਂ ਦੇ ਸਾਰੇ ਵਿਚਾਰ ਜਿਹੜੇ ਵਿਚਾਰਾਂ ਵਾਲੇ ਲੋਕ ਆ ਕਿ ਅਥਾਰਟੀਜ਼ ਨੇ ਉੱਥੇ ਕੰਟਰੋਲ ਕਰਨਾ ਮੈਂ ਉਹ ਵਿਸ਼ਾ ਨਹੀਂ ਹੈਗਾ ਮੈਂ ਕਰ ਚੁੱਕਿਆ ਹਾਂ ਡਿਬੇਟ ਸਾਡੇ ਤੇ ਕਹਿ ਚੁੱਕੇ ਆ ਨਾ ਇਹ ਉਹਨਾਂ ਨੂੰ ਕੋ ਬੋਲਣ ਦਿੱਤਾ ਨਹੀਂ ਉਹ ਸਵਾਲ ਇਹ ਸੀਗਾ ਵੀ ਕਾਰਵਾਈ ਕਰਨ ਦੇ ਵਿੱਚ ਕਿੰਨੇ ਘੰਟੇ ਕੋ ਲੱਗੇ ਇੰਨੇ ਘੰਟੇ ਇਸ ਕਰਕੇ ਲੱਗੇ ਕਿ ਉੱਥੇ ਅਥਾਰਟੀਜ਼ ਨੂੰ ਇਹਨਾਂ ਨੇ ਕਿਹਾ ਕਿ ਪੁਲਿਸ ਜਾ ਨਹੀਂ ਸਕਦੀ ਆਪਦੇ ਆਪ ਉਹਨਾਂ ਤੋਂ ਪਰਮਿਸ਼ਨ ਲਵੇ ਇੱਥੇ ਪਰਮਿਸ਼ਨ ਲੈਣ ਤੇ ਟਾਈਮ ਲੱਗ ਗਿਆ ਇੱਥੇ ਪਰਮਿਸ਼ਨ ਲੈਣ ਤੇ ਟਾਈਮ ਲੱਗ ਗਿਆ ਯੂਨੀਵਰਸਿਟੀ ਦੇ ਆਪਦੀ ਸੁਰੱਖਿਆ ਬੰਦੋਬਸਤ ਹੁੰਦੇ ਆ ਆਪਦੀ ਸੁਰੱਖਿਆ ਬੰਦੋਬਸਤ ਹੁੰਦੇ ਆ ਉੱਥੇ ਸੁਰੱਖਿਆ ਬੰਦੋਬਸਤ ਬਦਲੇ ਵੀ ਗਏ ਸੀਗੇ ਜਿਹੜੇ ਫੌਜੀ ਟ੍ਰੇਨਿੰਗ ਲੈ ਕੇ ਆਏ ਆ ਉਹ ਉੱਥੇ ਸੁਰੱਖਿਆ ਗਾਰਡ ਤੈਨਾਤ ਕੀਤੇ ਗਏ ਸੀਗੇ ਕਲੀਅਰ ਸਾਹਿਬ ਤੁਹਾਨੂੰ ਕਿਤੇ ਵੈਸੇ ਇਹ ਸਵਾਲ ਮੈਨੂੰ ਲੱਗਦਾ ਨਹੀਂ ਹੈ ਵੀ ਆਉਣਾ ਚਾਹੀਦਾ ਇਸ ਡਿਬੇਟ ਦੇ ਵਿੱਚ ਪਰ ਇਹ ਸਵਾਲ ਆ ਰਿਹਾ ਪਬਲਿਕ ਡੋਮੇਨ ਦੇ ਵਿੱਚ ਇਸ ਲਈ ਮੈਂ ਤੁਹਾਨੂੰ ਪੁੱਛ ਰਿਹਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੇ ਨਾਲ ਨਨਕਾਣਾ ਸਾਹਿਬ ਦੀ ਘਟਨਾ ਨੂੰ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿ ਨਹੀਂ ਨਹੀਂ ਉਹਨੂੰ ਇਹਦੇ ਨਾਲ ਬਿਲਕੁਲ ਜੋੜ ਕੇ ਦੇਖਿਆ ਨਹੀਂ ਜਾਣਾ ਚਾਹੀਦਾ ਕਿਉਂਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈਗਾ ਉਹ ਬੜਾ ਉਹਦਾ ਜਿਹੜਾ ਪਰਪਜ਼ ਹੈਗਾ ਜਾਂ ਜਿਸ ਪਰ ਉਹ ਸਿੱਖਾਂ ਦੀ ਜਿਹੜੀ ਉਹ ਇੱਕ ਬਹੁਤ ਲੰਬੀ ਮੰਗ ਦੇ ਆਧਾਰ 'ਤੇ ਖੁੱਲ੍ਹਿਆ ਗਿਆ ਔਰ ਵੈਸੇ ਵੀ ਬੀਇੰਗ ਅ ਸਿੱਖ ਮੈਂ ਨਹੀਂ ਚਾਹੁੰਦਾ ਕਿ ਉਹਨੂੰ ਕਿਸੇ ਵੀ ਪੋਲੀਟੀਕਲ ਐਂਗਲ ਨਾਲ ਜੋੜ ਕੇ ਦੇਖਿਆ ਜਾਵੇ ਸੋ ਦੂਜੇ ਪਾਸੇ ਮੈਂ ਜ਼ਰੂਰ ਕਹੂੰਗਾ ਕਿ ਜੋ ਨਨਕਾਣਾ ਸਾਹਿਬ ਦੇ ਵਿੱਚ ਹੋਇਆ ਉਹ ਵਾਕਿਆ ਹੀ ਇੱਕ ਬਹੁਤ ਸ਼ਰਮਨਾਕ ਹਰਕਤ ਹੈ ਮੈਂ ਕਹੂੰਗਾ ਕਿ ਉਹਨੂੰ ਇੱਕ ਬਹੁਤ ਛੋਟੇ ਐਂਗਲ ਨਾਲ ਆਪਾਂ ਦੇਖ ਰਹੇ ਹਾਂ ਕਿ ਕੁੜੀ ਦਾ ਰੌਲਾ ਸੀ ਅਤੇ ਹਜ਼ਾਰ ਲੋਕਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਘੇਰ ਲਿਆ ਸੋ ਐਸੀ ਗੱਲ ਬਿਲਕੁਲ ਕਿਹੜੇ ਐਂਗਲ ਨਾਲ ਦੇਖਿਆ ਜਾਵੇ ਕਲੀਅਰ ਸਾਹਿਬ ਕਿਹੜੇ ਐਂਗਲ ਨਾਲ ਦੇਖਿਆ ਜਾਵੇ ਮੈਂ ਤੁਹਾਡੇ ਅੱਗੇ ਸਵਾਲ ਰੱਖ ਦਿੰਦਾ ਵੈਸੇ ਸਵਾਲ ਵੈਸੇ ਇਹ ਸਵਾਲ ਵੀ ਡਿਬੇਟ ਵਿੱਚ ਨਹੀਂ ਆਉਣਾ ਚਾਹੀਦਾ ਸੀਗਾ ਕਿ ਮੁਸਲਿਮ ਭਾਈਚਾਰਾ ਸਿੱਖਾਂ ਦੇ ਖਿਲਾਫ ਹੋ ਗਿਆ ਇਹ ਬਿਲਕੁਲ ਉੱਥੇ ਜਿਹੜਾ ਮਿਨੋਰਟੀਜ਼ ਦੇ ਉੱਤੇ ਤਸ਼ੱਦਦ ਹੈ ਇਹ ਉਹਦੀ ਮੂੰਹ ਬੋਲ ਦੀ ਤਸਵੀਰ ਹੈ ਠੀਕ ਹੈ ਹਾਂ ਹਾਂ ਸੁਣੇ ਸੁਣੋ ਪੜ ਨਹੀਂ ਮੈਂ ਦੇਖੋ ਦੇਖੋ ਗੱਲ ਇੱਕ ਹੈ ਇਹ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਸੀ ਹਰ ਚੀਜ਼ ਨੂੰ ਔਰ ਜੇ ਅਸੀਂ ਬੀਬਾ ਹਰਸਿਮਰਤ ਕੌਰ ਦਾ ਬਿਆਨ ਪੜ੍ਹੀਏ ਉਹਨੇ ਉਸ ਐਪੀਸੋਡ ਨੂੰ ਇਹ ਹੋਰ ਤਰੀਕੇ ਨਾਲ ਐਕਸਪਲੇਨ ਕਰਦੇ ਆ ਉਹਨੂੰ ਸਿੱਧਾ ਸੀਏ ਨਾਲ ਜੋੜ ਰਹੀ ਸੀ ਬੀਬਾ ਹਰਸਿਮਰਤ ਨੇ ਜਿਹੜਾ ਬਿਆਨ ਦਿੱਤਾ ਸੀ ਵੀ ਦੇਖੋ ਜੀ ਇਹ ਤਾਂ ਸੀਏ ਜਿਹੜਾ ਵਿਰੋਧ ਕਰ ਰਿਹਾ ਪੰਜਾਬ ਦੀ ਜਿਹੜੀ ਚੀਫ ਮਿਨਿਸਟਰ ਉਹ ਗਲਤ ਕਰ ਰਿਹਾ ਦੇਖੋ ਕੀ ਹੋ ਰਿਹਾ ਹੋਮ ਮਿਨਿਸਟਰ ਨੇ ਹੋ ਗਿਆ ਔਰ ਉਹ ਵੀ ਜਿਹੜੀ ਇਸ ਕਰਕੇ ਇਹ ਜਿਹੜੀ ਗੱਲ ਹੈਗੀ ਇਹਨੂੰ ਆਪਾਂ ਮੈਂ ਪਹਿਲਾਂ ਵੀ ਕਿਹਾ ਇਹ ਇਸ ਨੂੰ ਉਸ ਤਰੀਕੇ ਨਾਲ ਅਸੀਂ ਦੇਖ ਨਹੀਂ ਸਕਦੇ ਵਿਕਰਮਜੀਤ ਕਿਹੜੇ ਸੀਏ ਦੇ ਨਾਲ ਇਹਨੂੰ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿ ਉੱਥਰ ਦਾ ਜਿਹੜਾ ਮੁਸਲਿਮ ਭਾਈਚਾਰਾ ਹੈਗਾ ਉਹ ਸਿੱਖਾਂ ਦੇ ਖਿਲਾਫ ਹੋ ਗਿਆ ਇਸ ਤਰ੍ਹਾਂ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿਵੇਂ ਦੇਖਿਆ ਜਾਣਾ ਚਾਹੀਦਾ ਨਹੀਂ ਦੇਖੋ ਜਿਹੜਾ ਬੀਜੇਪੀ ਹੈ ਹਿੰਦੁੱਤਵਾ ਫੋਰਸਿਸ ਨੇ ਉਹ ਜਿਹੜਾ ਨਨਕਾਣਾ ਸਾਹਿਬ ਇੰਸੀਡੈਂਟ ਨੂੰ ਬਹੁਤ ਉਛਾਲ ਰਹੇ ਨੇ ਔਰ ਉਹਦੀ ਐਵੀਡੈਂਸ ਸਭ ਤੋਂ ਵਧੀਆ ਇਹ ਆਉਂਦੀ ਹੈ ਕਿ ਦ ਮਿਨਟ ਨਨਕਾਣਾ ਸਾਹਿਬ ਵਿੱਚ ਇੰਸੀਡੈਂਟ ਹੋਇਆ ਅਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਗਵਰਨਮੈਂਟ ਆਫ ਇੰਡੀਆ ਨੇ ਇਮੀਡੀਏਟਲੀ ਰਿਐਕਸ਼ਨ ਦੇ ਦਿੱਤਾ ਔਰ ਇੰਨਾ ਹਾਈਪ ਕ੍ਰੀਏਟ ਕੀਤਾ ਮੀਡੀਆ ਨੇ ਸੋ ਉਹਨਾਂ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਇਹ ਦੇ ਆਰ ਯੂਜ਼ਿੰਗ ਦੀਜ਼ ਇੰਸੀਡੈਂਟਸ ਇੱਕ ਤਾਂ ਸਿੱਖ ਯੂਥ ਦਾ ਜਿਹੜਾ ਮਰਡਰ ਹੋਇਆ ਉਹਦੇ ਬਾਅਦ ਕਿ ਜਿਹੜਾ ਇਹਨਾਂ ਦਾ ਸੀਏ ਐਕਟ ਹੈਗਾ ਜਿਹੜਾ ਇਹਨਾਂ ਨੇ ਇੰਟਰੋਡਿਊਸ ਕੀਤਾ ਹੈ ਉਹਨੂੰ ਇਹ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੇਖੋ ਜੀ ਮਾਈਨੋਰਿਟੀਜ਼ 'ਤੇ ਕਿੰਨਾ ਓਪਰੇਸ਼ਨ ਹੈ ਇਨ ਪਾਕਿਸਤਾਨ ਵਿਚ ਇਜ਼ ਟਰੂ ਮਾਈਨੋਰਿਟੀਜ਼ ਹੈਵ ਬੀਨ ਪਰਸੀਕਿਊਟਿਡ ਇਸ ਤਰ੍ਹਾਂ ਬੰਗਲਾਦੇਸ਼ ਵਿੱਚ ਵੀ ਹਿੰਦੂਜ਼ ਫਲੈਡ ਫਰੋਮ ਬੰਗਲਾਦੇਸ਼ ਟੂ ਬਿਕੋਜ਼ ਆਫ ਪਾਕਿਸਤਾਨੀ ਓਪਰੇਸ਼ਨ ਸੋ ਇਟ ਵਾਜ਼ ਦੇਅਰ ਸੈਕਿੰਡਲੀ ਇਹ ਜਿਹੜਾ ਕਰਤਾਰਪੁਰ ਸਾਹਿਬ ਇਨੀਸ਼ੀਏਟਿਵ ਹੈ ਇਹ ਇਹਨਾਂ ਨੂੰ ਜਿਹੜੀ ਇਹ ਹਿੰਦੁੱਤਵਾ ਫੋਰਸਿਸ ਨੇ ਅਤੇ ਉਹਨਾਂ ਦੇ ਜਿਹੜੇ ਅਲਾਈਜ਼ ਨੇ ਇਹਨਾਂ ਨੂੰ ਦਿਲ ਤੋਂ ਪਸੰਦ ਨਹੀਂ ਹੈ ਇਹ ਅਲਾਈਜ਼ ਮਤਲਬ ਤੁਸੀਂ ਅਕਾਲੀ ਦਲ ਨੂੰ ਕਹਿ ਰਹੇ ਹੋ ਵੈਲ ਦੇ ਹੈਵ ਦੇਅਰ ਵੇਰੀਅਸ ਅਲਾਈਜ਼ ਐਂਡ ਉਹਨਾਂ ਦੀ ਤੁਸੀਂ ਸਟੇਟਮੈਂਟ ਦੇਖੋ ਕਿ ਇਹਨਾਂ ਨੇ ਨਵਜੋਤ ਸਿੱਧੂ ਨੂੰ ISI ਏਜੰਟ ਲੇਬਲ ਕੀਤਾ ਉਹਨਾਂ ਨੇ ਨਵਜੋਤ ਸਿੱਧੂ ਨੂੰ ਜੋ ਗਾਲੀਆਂ ਕੱਢੀਆਂ ਕਰਤਾਰਪੁਰ ਇਨੀਸ਼ੀਏਟਿਵ ਉੱਪਰ ਔਰ ਬਾਅਦ ਵਿੱਚ ਇਹ ਆਪ ਕਰਤਾਰਪੁਰ ਸਾਹਿਬ ਜਾ ਕੇ ਦਰਸ਼ਨ ਦਿੰਦੇ ਨੇ ਕਿਉਂਕਿ ਦੇ ਹੈਡ ਨੋ ਅਦਰ ਚਾਂਸ ਨੋ ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਹਿੰਦੁੱਤਵਾ ਫੋਰਸਿਸ ਆਰ ਬਿਲਡਿੰਗ ਅਪ ਅ ਪ੍ਰੋਪਾਗੈਂਡਾ ਅਗੇਂਸਟ ਕਰਤਾਰਪੁਰ ਸਾਹਿਬ ਥਰੂ ਦੀਜ਼ ਇੰਸੀਡੈਂਟਸ ਔਰ ਕਿਉਂ ਉਹ ਜਿਹੜਾ ਮੁਸਲਿਮ ਸਿੱਖ ਜਿਹੜਾ ਐਫਿਨਿਟੀ ਆ ਰਹੀ ਹੈ ਬਿਕੋਜ਼ ਆਫ ਇਮਰਾਨ ਖਾਨਸ ਇਨੀਸ਼ੀਏਟਿਵ ਥਰੂ ਕਰਤਾਰਪੁਰ ਉਹ ਇਹਨਾਂ ਨੂੰ ਪਸੰਦ ਨਹੀਂ ਉੱਥੇ ਮੁਸਲਿਮ ਸਿੱਖ ਇਕੱਠੇ ਆ ਇਸ ਐਪੀਸੋਡ ਤੋਂ ਬਾਅਦ ਇਸ ਐਪੀਸੋਡ ਦੇ ਬਾਅਦ ਬਿਲਕੁਲ ਟੈਨਸ਼ਨ ਆਈ ਹੈ ਕਿਉਂਕਿ ਇਹ ਐਪੀਸੋਡ ਬਹੁਤ ਵੱਡਾ ਕਰਤਾ ਔਰ ਜੋ ਇਸ ਆਦਮੀ ਨੇ ਬਿਆਨ ਦਿੱਤਾ ਔਨ ਵੀਡੀਓ ਜਿਹੜਾ ਇਮਰਾਨ ਹੈਗਾ ਇਟ ਵਾਜ਼ ਐਜ਼ ਆਈ ਸੈਡ ਇਨ ਦਾ ਬਿਗਨਿੰਗ ਇਟ ਵਾਜ਼ ਅ ਵੈਰੀ ਰੋਂਗ ਬਿਆਨ ਤੁਸੀਂ ਇਹ ਕਹਿਣਾ ਕਿ ਨਨਕਾਣਾ ਸਾਹਿਬ ਨੂੰ ਗੁਲਾਮ ਏ ਮੁਸਤਫਾ ਬਣਾ ਦਾਂਗੇ ਅਸੀਂ ਇਹ ਕਰ ਦਾਂਗੇ ਇਹ ਗਲਤ ਗੱਲ ਹੈ ਬਟ ਮੈਂ ਇਹ ਇੰਡੀਵਿਜੁਅਲ ਬਿਆਨ ਹੈ ਸਿਰਫ ਜਾਂ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ ਇਹਦੇ ਪਿੱਛੇ ਸਾਜ਼ਿਸ਼ ਆਈ ਡੋਂਟ ਨੋ ਬਟ ਇੱਕ ਪਾਕਿਸਤਾਨ ਵਿੱਚ ਇੱਕ ਲੌਬੀ ਬੜੀ ਸਟਰੋਂਗ ਆ ਰਹੀ ਹੈ ਅੱਗੇ ਔਰ ਮੁਸਲਿਮ ਕਲੈਰਿਕਸ ਜੋ
करतारपुर साहब नू भी अटैक कर रहे हैं, वो ये भी अटैक कर रहे हैं कि इमरान खान क्यों मिनोरिटीज़ नू इन्ना उन्होंने प्रमोट कर रहा है। जी ठीक है, एक छोटा ब्रेक लवेंगे, ब्रेक तो वापस लवेंगे। जो विक्रम जी सारी गल कह रहे हैं कि पाकिस्तान दे विच इमरान खान दे लई मुश्किल यह हैगी है कि वह सिख भाईचारे नाल उत्थे खड़े दिखाई दिते, करतारपुर लांघा उनकी भी एक वजह हो सकती है। विक्रमजीत ने इशारा किया हैगा इस पूरे एपीसोड दे विच इस मामले नू इस संजीदगी नाल देखा जाना चाहिए, देखनी चाहिए। यह भी पैनल तो समझने की कोशिश करांगे। सिटीजनशिप अमेंडमेंट एक्ट की इस मामले जोड़ के देखा जाना चाहिए, देखनी चाहिए, इस पर भी डिबेट होनी चाहिए है। एक एक सवाल लूँगा, ब्रेक तो वापस आ रहा। ਤੁਹਾਡੇ ਕੋਲ ਪੁੱਛਣੇ ਪੂਰੀ ਦੁਨੀਆ ਵਿੱਚ ਸਿੱਖਾਂ ਦੀ ਸੁਰੱਖਿਆ ਨੂੰ ਲੈ ਕੇ ਕਿਹੜੀ ਸਿਆਸਤ ਸੰਜੀਦਾ ਹੈਗੀ ਆ? ਕਲੇਅਰ ਸਾਹਿਬ ਬਹੁਤ ਛੋਟਾ ਜਿਹਾ ਕਮੈਂਟ, CAA ਨਾਲ ਇਸ ਪੂਰੇ ਮਾਮਲੇ ਨੂੰ ਜੋੜਨਾ ਚਾਹੀਦਾ ਕਿ ਨਹੀਂ? ਤੁਸੀਂ ਕਿਹਾ ਵੀ ਕੁੜੀ ਨਾਲ ਜੋੜ ਕੇ ਅਸੀਂ ਇਸ ਨੂੰ ਬਹੁਤ ਛੋਟਾ ਕਰ ਰਹੇ ਹਾਂ। KP ਜੀ ਦੋ ਗੱਲਾਂ ਜਵਾਬ ਮੈਂ ਜ਼ਰੂਰ ਦਊਂਗਾ ਇਹਦੇ 'ਚ। ਜਿਵੇਂ ਕਿ ਪਹਿਲਾਂ ਇੱਕ ਗੱਲ ਹੋਈ ਹੈ ਕਿ ਇਹ ਗੱਲ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਕੁੜੀ ਨਾਲ ਉਹ ਮਾਮਲਾ ਮੈਂ ਤਾਂ ਨਹੀਂ ਜੋੜ ਕੇ ਦੇਖਣਾ ਚਾਹੁੰਦਾ ਕਿਉਂਕਿ ਨਨਕਾਣਾ ਸਾਹਿਬ ਦੀ ਰੈਲੇਵੈਂਸ ਦੇਖੋ, ਇਹ ਉਸ ਦੇ ਇਕੁਅਲ ਹੈ ਜਿਵੇਂ ਕਿ ਉਰੇ ਹਿੰਦੁਸਤਾਨ ਦੇ ਵਿੱਚ ਕੋਈ ਬਹੁਤ ਵੱਡਾ ਮੰਦਿਰ ਜਿੱਥੇ ਹਿੰਦੂਆਂ ਦੀ ਮਾਨਤਾ ਹੋਵੇ ਜਾਂ ਜਾਮਾ ਮਸਜਿਦ ਦਿੱਲੀ ਦੇ ਵਿੱਚ ਜਾਂ ਸਿੱਖਾਂ ਦਾ ਕੋਈ ਬਹੁਤ ਵੱਡਾ ਸਥਾਨ ਅਟੈਕ ਹੋ ਜਾਏ ਔਰ ਕੀ ਉਹਨੂੰ ਮੀਡੀਆ ਹਾਈਪ ਨਹੀਂ ਦਊਗਾ, ਜਿੱਦਾਂ ਕਿ ਹੁਣ ਜਰਨਲਿਸਟ ਸਾਹਿਬ ਕਹਿ ਰਹੇ ਨੇ ਕਿ ਜੀ ਇਹਨਾਂ ਨੇ ਮੀਡੀਆ ਹਾਈਪ ਕਰਤਾ। ਮੀਡੀਆ ਹਾਈਪ ਉਹ ਨਨਕਾਣਾ ਸਾਹਿਬ ਕਰਕੇ ਹੋਇਆ, ਮੀਡੀਆ ਹਾਈਪ ਉਹ ਇਹ ਸਟੇਟਮੈਂਟ ਕਰਕੇ ਹੋਇਆ ਕਿ ਇਹਦਾ ਨਾਂ ਬਦਲ ਦੇਵਾਂਗੇ, ਮੀਡੀਆ ਹਾਈਪ ਇਸ ਕਰਕੇ ਹੋਇਆ ਕਿਉਂਕਿ ਉੱਥੇ ਸਟੋਨ ਪੈਲਟਿੰਗ ਹੋਈ, ਗੋਲੀਆਂ ਚੱਲੀਆਂ। ਸੋ ਕਿਤੇ ਨਾ ਕਿਤੇ ਗੋਲੀਆਂ ਵੀ ਚੱਲੀਆਂ ਉੱਥੇ ਉਹਦੇ ਬਾਹਰ। ਔਰ ਖਾਸ ਕਰਕੇ ਮੈਂ ਇਹ ਗੱਲ ਕਹੂੰਗਾ ਇਹਦੇ ਵਿੱਚ ਸਾਜਿਸ਼ ਮੈਂ ਕਿੱਥੋਂ ਕਹਿਣਾ ਕਿ ਜਦੋਂ ਉਹ ਬੰਦੇ ਦੀ ਤੁਸੀਂ ਵੀਡੀਓ ਦੇਖੋ ਉਹ ਜਦੋਂ ਇਹ ਸਾਰਾ ਕੁਝ ਕਰ ਰਿਹਾ ਨਾਲ ਨਾਲ ਕਿਸੇ ਨਾਲ ਫੋਨ ਤੇ ਵੀ ਗੱਲ ਕਰ ਰਿਹਾ। ਸੋ ਕਿਤੇ ਨਾ ਕਿਤੇ CAA ਨਾਲ ਇਹਨੂੰ ਤਾਂ ਜੋੜ ਗਿਆ ਕਿਉਂਕਿ ਉਸ ਟਾਈਮ ਤੇ ਪਰਟੀਕੂਲਰਲੀ ਇੱਕ ਐਕਟ ਇੰਡੀਆ ਦੇ ਵਿੱਚ ਆਇਆ ਜਿਹਦੇ ਨਾਲ ਮਿਨੋਰਟੀਜ਼ ਨੂੰ ਉਰੇ ਤੁਸੀਂ ਸਿਟੀਜ਼ਨਸ਼ਿਪ ਦੇਣੀ ਹੈ ਤੇ ਨਾਲ ਹੀ ਉੱਥੇ ਹੋ ਗਿਆ ਤਾਂ ਉਹ ਦੋਨੋਂ ਇੱਕੋ ਸਮੇਂ ਤੇ ਆ ਗਏ ਤਾਂ ਇਕੱਠੇ ਜੁੜ ਗਏ। ਇੱਕ ਚੀਜ਼ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੁੰਦਾ, ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਣ ਵਾਲੀ ਪਾਰਟੀ ਹੈ ਕਿਉਂ, ਘੱਟ ਗਿਣਤੀਆਂ ਦੀ ਗੱਲ ਕਰਨ ਵਾਲੀ ਪਾਰਟੀ ਹੋ ਤੁਸੀਂ। ਸਵਾਲ ਇਹ ਹੈਗਾ, ਧਾਰਾ 370 ਦੀ ਗੱਲ ਹੁੰਦੀ ਹੈ, CAA ਦੀ ਗੱਲ ਹੁੰਦੀ ਹੈ, ਟ੍ਰਿਪਲ ਤਲਾਕ ਦੀ ਗੱਲ ਹੁੰਦੀ ਹੈ, ਪਾਕਿਸਤਾਨ ਕਿਉਂ ਰੈਕਟ ਕਰਦਾ? ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਜੀ ਕਿ CAA 'ਤੇ ਵੀ ਇਹ, ਅਗਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਰਿਐਕਸ਼ਨ ਦੀ ਗੱਲ ਕਰਦੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਮੌਜੂਦਗੀ 'ਚ ਇਹ ਗੱਲ ਕਹਿਤੀ ਸੀ ਕਿ ਇਹਦੇ 'ਚ ਮੁਸਲਮਾਨ ਵਰਡ ਐਡ ਕਰਨਾ ਚਾਹੀਦਾ, ਤੁਸੀਂ ਰਿਲੀਜਨ ਦੇ ਬੇਸ 'ਤੇ ਕਿਸੇ ਨੂੰ ਬਾਹਰ ਨਾ ਰੱਖੋ। ਅਕਾਲੀ ਦਲ ਉਹਦੀ ਸਪੋਰਟ ਕਰਦਾ ਕਿਉਂਕਿ ਉੱਥੇ ਹਿੰਦੂ ਸਿੱਖ ਜਿਹੜੇ ਅਫਗਾਨੀ ਉਰੇ ਆਏ ਹੋਏ ਸੀ ਉਹਨਾਂ ਨੂੰ ਇਹਦੇ ਨਾਲ ਸਿਟੀਜ਼ਨਸ਼ਿਪ ਮਿਲਦੀ ਹੈ। 370 ਦੀ ਸਪੋਰਟ ਸਿਰਫ ਇਸ ਗੱਲ ਕਰਕੇ ਕਰਦਾ ਹੈ ਕਿਉਂਕਿ ਤੁਹਾਨੂੰ ਇੱਕ ਦੇਸ਼ ਇੱਕ ਸੰਵਿਧਾਨ, ਉਹਦੇ ਵਿੱਚ ਵੀ ਅਗਰ ਕੋਈ ਮਿਨੋਰਟੀ 'ਤੇ ਤਸ਼ੱਦਦ ਹੋ ਰਹੀ ਹੈ ਅਕਾਲੀ ਦਲ ਉਹਦੇ ਖਿਲਾਫ਼ ਆ। ਸੋ ਕਿਤੇ ਨਾ ਕਿਤੇ ਅਗਰ ਇਹ ਗੱਲ ਕਹੋ, ਅਕਾਲੀ ਦਲ ਦਾ ਜਿਹੜਾ ਆਪਣਾ ਇੱਕ ਸਟੈਂਡ ਹੈ, ਅਕਾਲੀ ਦਲ ਆਪਣੇ ਸਟੈਂਡ 'ਤੇ ਪੂਰਾ ਕਾਇਮ ਹੈ। ਠੀਕ ਹੈ ਕਲੀਅਰ ਸਰ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਪਾਰਲੀਮੈਂਟ ਵਿੱਚ ਗੱਲ ਕੀ ਹੈ, ਇਹਦਾ ਮਤਲਬ ਇਹ ਬਣਦਾ ਕਿ ਧਾਰਮਿਕ ਆਧਾਰ 'ਤੇ ਵਿਤਕਰੇਬਾਜੀ ਹੋ ਰਹੀ ਸੀ ਅਤੇ ਅਕਾਲੀ ਦਲ ਉਹਦੇ ਖਿਲਾਫ਼ ਖੜਾ। ਅਕਾਲੀ ਦਲ ਨੇ ਸਿਰਫ ਇੱਕ ਗੱਲ ਕਹੀ ਹੈ ਕਿ ਅਗਰ ਤੁਸੀਂ ਕਿਸੇ ਨੂੰ ਸਿਟੀਜ਼ਨਸ਼ਿਪ ਦੇ ਰਹੇ ਹੋ ਤਾਂ ਧਾਰਮਿਕ, ਅਗਰ ਮੁਸਲਮਾਨ, ਕਿਉਂਕਿ ਉਹਦੇ 'ਚ ਹਿੰਦੂ, ਜੈਨ ਸਾਰੇ, ਸਿੱਖ ਉਹਦੇ 'ਚ ਸਾਰੇ ਹੈਗੇ, ਪਾਰਸੀ ਹੈਗੇ ਨੇ। ਅਕਾਲੀ ਦਲ ਦਾ ਇਹ ਮੰਨਣਾ ਸੀਗਾ ਕਿ ਕਿਉਂ ਇੱਕ ਜਾਤੀ ਦੇ ਆਧਾਰ 'ਤੇ ਇਕੱਲਾ ਮੁਸਲਮਾਨ ਨੂੰ ਵੀ ਬਾਹਰ ਨਾ ਰੱਖਿਆ, ਧਾਰਮਿਕ ਆਧਾਰ 'ਤੇ ਵਿਤਕਰੇਬਾਜੀ ਹੋ ਰਹੀ ਸੀ ਨਾ ਅਕਾਲੀ ਦਲ ਉਹਦੇ ਡੱਟ ਕੇ ਖੜਾ, ਸਿਰਫ ਇੱਕ ਮੁਸਲਮਾਨ ਵਰਡ ਨੂੰ ਅਕਾਲੀ ਦਲ ਨੇ ਕਿਹਾ ਕਿ ਉਹ 'ਚ ਐਡ ਕਰਨਾ ਚਾਹੀਦਾ ਕਿਉਂਕਿ ਉਹਦੇ ਵਿੱਚੋਂ ਨਹੀਂ ਸੀ। ਅਕਾਲੀ ਦਲ ਨੇ ਉਹਦਾ ਸਪੋਰਟ ਤਾਂ ਕੀਤਾ ਕਿਉਂਕਿ ਹਿੰਦੂ, ਸਿੱਖ, ਅਫਗਾਨੀਆਂ ਨੂੰ ਉਹਨਾਂ ਦੇ ਰਾਈਟਸ ਮਿਲ ਰਹੇ ਸੀ। ਕੈਪਟਨ ਸਾਹਿਬ ਦੀ ਸਟੇਟਮੈਂਟ ਹੈਗੀ ਹੈ ਧਾਰਮਿਕ ਆਧਾਰ 'ਤੇ ਵਿਤਕਰੇਬਾਜੀ ਨਹੀਂ ਹੋ ਰਹੀ, ਇਹਦਾ ਮਤਲਬ ਅਕਾਲੀ ਦਲ ਉਹਦੇ ਨਾਲ ਸਟੈਂਡ ਕਰਦਾ ਜਾਂ ਉਲਟ ਸਟੈਂਡ ਕਰਦਾ? ਅਕਾਲੀ ਦਲ ਦਾ ਸਟੈਂਡ ਬਿਲਕੁਲ ਸਪਸ਼ਟ ਹੈ ਕਿ ਉਹਦੇ 'ਚ ਮੁਸਲਮਾਨ ਨੂੰ ਵੀ ਐਡ ਕਰੋ। ਕਿਉਂਕਿ ਆਈ ਵਾਂਟ ਟੂ ਜਸਟ ਆਸਕ ਦੀ ਲਰਨਡ ਸਪੀਕਰਸ ਵਨ ਕੁਐਸਚਨ ਕਿ ਸ਼੍ਰੀਲੰਕਾ ਵਿੱਚ ਤਾਮਿਲਸ ਵਿਚ ਇਜ਼ ਐਨ ਐਥਨਿਕ ਮਾਈਨੋਰਿਟੀ ਐਂਡ ਰਿਲੀਜੀਅਸਲੀ ਨਾਟ ਦ ਸੇਮ ਐਜ਼ ਦੀ ਡੋਮੀਨੈਂਟ ਰਿਲੀਜਨ ਆਫ ਸ਼੍ਰੀਲੰਕਾ, ਉਹਨਾਂ ਨੂੰ ਇੰਨਾ ਪਰਸੀਕਿਊਟ ਕੀਤਾ ਹੈ, ਬਲੱਡ ਬਾਥ ਹੋਇਆ, ਉਹਦੇ ਵਿੱਚ ਮੋਦੀ ਸਾਹਿਬ ਦੀ ਕੋਈ ਕੰਸਰਨ ਨਹੀਂ ਕਿ ਉਹਨਾਂ ਨੂੰ ਸਿਟੀਜ਼ਨਸ਼ਿਪ ਔਫਰ ਕਰਨ? ਗਰੇਵਾਲ ਸਾਹਿਬ ਇਹ ਬਿਆਨ ਦੇਣਾ ਚਾਹੋਗੇ, ਇਸ ਦਾ ਜਵਾਬ ਦੇਣਾ ਚਾਹੋਗੇ? ਗੱਲ ਇਹ ਆ ਕਿ ਜਿਹੜੀਆਂ ਚੀਜ਼ਾਂ ਧਿਆਨ 'ਚ ਆ ਰਹੀਆਂ ਨੇ ਉਹਨਾਂ 'ਚ ਸੁਧਾਰ ਕਰ ਰਹੇ ਹਾਂ। ਜਦੋਂ ਇੱਕ 'ਚ ਕਰਦੇ ਹਾਂ ਉਸੇ ਵੇਲੇ ਜਦੋਂ ਸ਼੍ਰੀਲੰਕਾ 'ਚ ਹੋਊਗਾ ਤੁਸੀਂ ਦੇਖਣਾ ਕਿ ਜਿਹੜੇ ਪਾਕਿਸਤਾਨ ਪ੍ਰਸਤ ਲੋਕ ਇੱਥੇ ਬੈਠੇ ਆ ਉਹ ਸਾਡਾ ਕਿਵੇਂ ਵਿਰੋਧ ਕਰਨਗੇ ਔਰ ਸੜਕਾਂ 'ਤੇ ਸਾਡੇ ਖਿਲਾਫ਼ ਬਿਨਾਂ ਗੱਲਬਾਤ ਤੋਂ ਉਤਰਦੇ ਨੇ ਔਰ ਸਟੂਡੈਂਟਸ ਨੂੰ ਭੜਕਾਉਂਦੇ ਨੇ। ਠੀਕ ਹੈ, ਇਹ ਕੰਮ ਇਹ ਕਰ ਰਹੇ ਹੈ। ਰੋਪੜ ਸਾਹਿਬ, ਰੋਪੜ ਸਾਹਿਬ ਇੱਕ ਰਿਐਕਸ਼ਨ ਇਹ ਵੀ ਹੈ ਕਿ CAA ਦੇ ਖਿਲਾਫ਼ ਉੱਥੇ ਰੈਕਟ ਕੀਤਾ ਜਾ ਰਿਹਾ, CAA ਦੇ ਵਿੱਚ ਜੋ ਕੁਛ ਹੋਇਆ ਕਿ ਉਹ ਧਾਰਮਿਕ ਆਧਾਰ 'ਤੇ ਵਿਤਕਰੇਬਾਜੀ ਹੋਈ? ਬਿਲਕੁਲ, ਉਹ ਤਾਂ ਵਿਤਕਰੇਬਾਜੀ ਹੈ ਕਿਉਂਕਿ ਜਿਹੜਾ ਸੰਵਿਧਾਨ ਹੀ ਕਹਿੰਦਾ ਵੀ ਸਾਡਾ, ਜੇ ਅਸੀਂ ਸੰਵਿਧਾਨ ਨੂੰ ਪੜ੍ਹੀਏ ਉਹ ਕਹਿੰਦਾ ਵੀ ਅਸੀਂ ਧਰਮ ਦੇ ਆਧਾਰ 'ਤੇ ਕਿਸੇ ਨੂੰ ਅਸੀਂ ਸਿਟੀਜ਼ਨਸ਼ਿਪ ਦੇਣੀ ਨਹੀਂ, ਉਹ ਇੱਕ ਅਸੀਂ ਜਦੋਂ ਉਸੇ ਨੂੰ ਵਾਇਲੇਟ ਕਰ ਰਹੇ ਤਾਂ ਇਸ ਕਰਕੇ ਅਸੀਂ ਚਲੋ ਮੇਰੇ ਸਵਾਲ ਦਾ ਜਵਾਬ ਦੇ ਦਿਓ ਤੁਸੀਂ। ਮੈਂ ਪਹਿਲੇ ਸੈਗਮੈਂਟ ਦੇ ਪੁੱਛਿਆ ਸੀਗਾ ਕੈਪਟਨ ਸਾਹਿਬ, ਕਹਿੰਦੇ ਧਾਰਮਿਕ ਆਧਾਰ 'ਤੇ ਕੋਈ ਵਿਤਕਰੇਬਾਜੀ ਨਹੀਂ, ਤੁਸੀਂ ਕਿਹਾ? ਮੈਂ CAA ਦੇ ਬਿਲਕੁਲ ਕਹਿਣਾ ਜੀ, ਦੇਖੋ CAA ਦੇ ਜਦੋਂ CAA ਦੇ ਤਾਂ ਅਸੀਂ ਉਹਦਾ ਵਿਰੋਧ ਵੀ ਕਰ ਰਹੇ ਹਾਂ, ਪਰ ਵੈਸੇ ਜੇ ਅਸੀਂ ਓਵਰਆਲ ਦੇਸ਼ ਦਾ ਅਸੀਂ ਇਸ ਦਾ ਨਕਸ਼ਾ ਬਣਾਈਏ, ਮੇਰੇ ਖਿਆਲ ਦੇ ਵਿੱਚ ਇਹ ਗੱਲ ਬਚ ਜਾਂਦੀ ਹੈ।
ਖਾਨ ਸਾਹਿਬ ਤੇ ਬੋਲਣ ਉਦੋਂ ਸਿਰਫ ਪੰਜ ਸਟੇਟ ਦੀ ਗੱਲ ਕਰੋ, ਜਦੋਂ ਕੈਪਟਨ ਸਾਹਿਬ ਇਹ ਸਟੇਟਮੈਂਟ ਦੇਣ ਉਦੋਂ ਸੀਏ ਦੀ ਗੱਲ ਨਾ ਕਰੋ। ਨਹੀਂ ਕਿਉਂ ਨਾ ਕਰੋ, ਅਸੀਂ ਤਾਂ ਕਹਿੰਦੇ ਸੀਏ ਦੀ ਗੱਲ ਕਰੋ ਔਰ ਸੀਏ ਦੇ ਅਸੀਂ ਬਿਲਕੁਲ ਸਪਸ਼ਟ ਸਟੈਂਡ ਹੈ ਔਰ ਇਸ ਗੱਲ ਦੇ ਉੱਤੇ ਅਸੀਂ ਇੱਕ ਗੱਲ ਦੇ ਵਿੱਚ ਸਾਰੇ ਦੇਸ਼ ਨੂੰ ਅਸੀਂ ਬੰਨ ਕੇ ਦੇਖ ਲਈਏ ਵੀ ਨਹੀਂ ਸਾਡਾ ਤਾਂ ਦੇਸ਼ ਧਾਰਨ ਨਿਰਪੱਖ ਹੈ ਹੀ ਨਹੀਂ, ਇਹ ਵੀ ਗੱਲ ਵਾਜਬ ਨਹੀਂ ਹੈ। ਠੀਕ ਚਲੋ, ਬਿਲਕੁਲ ਦੋ ਗੱਲਾਂ ਬੜੀਆਂ ਸਾਫ ਹੈਗੀਆਂ। ਇੱਕ ਗੱਲ ਤੇ ਜਿਹੜੀ ਕਿ ਹਿੰਦੂ ਰਾਸ਼ਟਰ ਵਾਲੀ ਗੱਲ ਆ, ਉਹ ਪੂਰਾ ਏਜੰਡਾ ਜ਼ੋਰਾਂ ਸ਼ੋਰਾਂ ਤੇ ਆ ਧਰੁਵੀਕਰਨ ਦਾ। ਨੰਬਰ ਦੋ, ਹਿੰਦੂ ਰਾਸ਼ਟਰ ਏਜੰਡਾ ਹੈਗਾ, ਪਾਕਿਸਤਾਨ ਨੇ ਕੀ ਲੈਣਾ ਇਸ ਤੋਂ? ਨਹੀਂ ਨਹੀਂ ਚਲੋ, ਮੇਰਾ ਮੈਂ ਜੋ ਇਹਦੇ ਪਿੱਛੇ ਆ ਜਿਹੜਾ ਕਿ ਅਨਸੈਡ ਚੀਜ਼ਾਂ ਹੈਗੀਆਂ। ਦੂਜੀ ਗੱਲ ਜਿਹੜੀ ਬੜੀ ਸਾਫ਼ ਆ, ਐਥਨਿਕ ਕਲੀਨਜ਼ਿੰਗ ਜਿਵੇਂ ਜਰਮਨੀ ਦੇ ਵਿੱਚ ਇੱਕ ਵਾਰੀ ਕੀਤੀ ਗਈ ਜਿਊਜ਼ ਦੇ, ਇਹ ਕੀ ਚਾਹੁੰਦੇ ਆ ਕਿ ਇਹੋ ਜਿਹੀਆਂ ਬੇਇਤਫਾਕੀਆਂ ਸਾਡੀਆਂ ਆਂਢ ਗੁਆਂਢ ਤਿੰਨਾਂ ਦੇਸ਼ਾਂ ਦੇ ਨਾਲ ਪੈ ਜਾਣ, ਉੱਥੋਂ ਦੇ ਲੋਕ ਉਹਨਾਂ ਦੀਆਂ ਸਰਕਾਰਾਂ ਤੰਗ ਕਰਕੇ ਉਹਨਾਂ ਨੂੰ ਇੱਥੇ ਭੇਜ ਦੇਣ, ਉਹਨਾਂ ਲਈ ਅਸੀਂ ਇਹ ਪ੍ਰਚਾਰ ਕਰ ਰਹੇ ਕਿ ਅਸੀਂ ਇੱਥੇ ਦਰਵਾਜ਼ੇ ਖੋਲ੍ਹ ਦਿੱਤੇ ਉਹ ਇੱਥੇ ਟਿਕ ਜਾਣ, ਜਦੋਂ ਉਹ ਪਿਓਰਲੀ ਮੁਸਲਿਮ ਮੈਜੋਰਿਟੀ ਜਾਂ ਪਿਓਰ ਮੁਸਲਿਮ ਜ਼ਿਆਦਾ ਹੋ ਜਾਣ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪਾਕਿਸਤਾਨ ਦੀ ਘੱਟ ਗਿਣਤੀ ਹੈ ਸਿੱਖ ਹਿੰਦੂ, ਉਹਨਾਂ ਨੂੰ ਭਾਰਤ ਆਪਦੇ ਇੱਧਰ ਸੱਦਣਾ ਚਾਹੁੰਦਾ? ਸਰ ਨਾ, ਹਾਂ ਬਿਲਕੁਲ, ਜੋ ਅਸੀਂ ਇੱਥੇ ਕਰ ਰਹੇ ਹਾਂ, ਜੋ ਲਗਾਤਾਰ ਪ੍ਰਚਾਰ ਕਰ ਰਹੇ ਹਾਂ, ਉਹਨਾਂ ਦੇ ਹੱਕ 'ਚ ਨਹੀਂ ਕਰ ਰਹੇ, ਉਹਨਾਂ ਦੇ ਵਿਰੁੱਧ ਜਾਊਗਾ, ਕਿਉਂਕਿ ਕੱਲ੍ਹ ਨੂੰ ਉਹ ਹੀ ਦੇਸ਼ ਕਹਿਣਗੇ ਕਿ ਤੁਹਾਡੇ ਲਈ ਤਾਂ ਉੱਥੇ ਦਰਵਾਜ਼ੇ ਖੋਲ੍ਹ ਦਿੱਤੇ ਆ, ਤੁਹਾਡੇ ਉਹ ਇੰਨੇ ਚੇਤੇ ਆ, ਸਾਡੇ ਬੰਦਿਆਂ ਨੂੰ ਕੁੱਟ ਰਿਹਾ, ਤੁਸੀਂ ਉੱਥੇ ਜਾਓ, ਤੁਹਾਡਾ ਦੇਸ਼ ਹੋਊਗਾ ਔਰ ਸਾਡਾ ਇਹੀ ਚਾਹੁੰਦੇ ਆ। ਸ਼ੈਲਟਰ ਦੇਣੀ ਚਾਹੁੰਦੇ ਜਿਹੜੇ ਰਿਫਿਊਜੀ ਆ, ਅਸੀਂ ਉਹਨਾਂ ਨੂੰ ਸਿਟੀਜ਼ਨਸ਼ਿਪ ਦੇਣਾ ਚਾਹੁੰਦੇ, ਅਧਿਕਾਰ ਦੇਣਾ ਚਾਹੁੰਦੇ ਆ, ਜਿਹੜੇ ਕਿਸੇ ਵੀ ਧਰਮ ਦੇ ਵਿੱਚ ਨਹੀਂ, ਉਹਨਾਂ ਨੂੰ ਕਿੱਥੇ ਰੱਖਣਗੇ? ਉਹਨਾਂ ਦਾ ਕਿੱਥੇ ਨਾਂ ਲਿਆ? ਇਹਨਾਂ ਨੇ ਸਿਰਫ 6 ਧਰਮਾਂ ਦਾ ਨਾਂ ਲਿਆ, ਇਹ ਔਰ ਬਾਕੀ ਦੇਸ਼ਾਂ ਦਾ ਕਿਉਂ ਨਹੀਂ ਨਾਂ ਲਿਆ? ਅਫਗਾਨੀ ਸਿੱਖਾਂ ਦੇ ਬਾਰੇ ਜਿਹੜਾ ਤੁਸੀਂ ਕਿਹਾ, ਵਿਕਰਮਜੀਤ, ਕੀ ਸੀਏ ਦਾ ਹੀ ਸਾਰਾ ਇੰਪਲੀਕੇਸ਼ਨਸ ਆ ਸਾਰੀਆਂ? ਦੇਖੋ ਜੀ, ਪਹਿਲਾਂ ਤਾਂ ਜਿਹੜਾ ਸੀਏ ਦਾ ਹੁਣ ਇਹ ਨਨਕਾਣਾ ਸਾਹਿਬ ਇੰਸੀਡੈਂਟ ਰੇਸ ਕਰਿਆ, ਸੀਏ ਦਾ ਜਿਹੜਾ ਕੱਟ ਆਫ ਹੈ, ਆਈ ਥਿੰਕ ਇਟ ਇਜ਼ 2014, ਦਾ ਕੱਟ ਆਫ ਇਜ਼ 2014, ਤੋਂ ਜਿਹੜਾ ਨਨਕਾਣਾ ਸਾਹਿਬ ਵਿੱਚ ਇਹਨਾਂ ਨੇ ਪ੍ਰੋਸੀਕਿਊਸ਼ਨ ਕੀਤੀ ਹੈ ਜਾਂ ਇਹਨਾਂ ਨੇ ਅਟੈਕ ਕੀਤੇ ਹੈ, ਦੋਜ਼ ਪੀਪਲ ਆਰ ਨੋਟ ਐਲੀਜੀਬਲ ਫੋਰ ਮੋਦੀ ਜੀ ਇਜ਼ ਆਫਰ, ਸੋ ਫਸਟਲੀ ਦੈਟ। ਸੈਕੰਡਲੀ, ਆਈ ਥਿੰਕ KPG ਵੀ ਹੈਵ ਟੂ ਰਿਅਲਾਈਜ਼ ਦ ਡੀਪਰ ਗੇਮ ਪਲਾਨ ਆਫ ਹਿੰਦੁੱਤਵਾ। ਦੇਖੋ, ਹਿੰਦੁੱਤਵਾ ਦੀ ਜਿਹੜੀ ਆਈਡੀਓਲੋਜੀਕਲ ਉਹਨਾਂ ਦੀ ਜਿਹੜੀ ਫਲੋ ਔਰ ਡਾਇਨਾਮਿਕਸ ਹੈ ਨਾ, ਇਟ ਅਪੋਜ਼ਿਸ ਐਨੀ ਰਿਲੀਜਨ ਵਿਚ ਇਜ਼ ਇਗੈਲੀਟੇਰੀਅਨ। ਇਹਨਾਂ ਨੇ ਦੇਖੋ ਬੁੱਧਿਜ਼ਮ ਨੂੰ ਵੀ ਇੱਥੋਂ ਬਾਹਰ ਕਰਤਾ, ਇਹਨਾਂ ਨੇ ਇਸ ਵਨ ਆਫ ਦ ਬਿਗੈਸਟ ਗਰਾਊਜ਼ ਅਗੇਂਸਟ ਇਸਲਾਮ ਇਜ਼ ਕਿ ਇਟ ਇਜ਼ ਐਨ ਇਗੈਲੀਟੇਰੀਅਨ ਇਕੋਨੋਕਲਾਸਟਿਕ ਰਿਲੀਜਨ। ਇਹਨਾਂ ਨੇ ਸਿੱਖਜ਼ਮ ਨੂੰ, ਅੱਜ ਆਈ ਐਮ ਵੈਰੀ ਗ੍ਰੇਟਫੁਲ ਕਿ ਮੋਦੀ ਸਾਹਿਬ ਨੇ ਕਰਤਾਰਪੁਰ ਇਨੀਸ਼ੀਏਟਿਵ ਲਿੱਤਾ ਅਗੇਂਸਟ ਓਪੋਜੀਸ਼ਨ ਫਰੋਮ ਵਿਦਇਨ ਇਜ਼ ਓਨ ਗਵਰਮੈਂਟ, ਦਿਸ ਇਜ਼ ਅ ਕ੍ਰੈਡੀਬਲ ਥਿੰਗ ਫੋਰ ਦ ਮੋਦੀ ਗਵਰਮੈਂਟ। ਬਟ ਹਿੰਦੁੱਤਵਾ ਦੀ ਜਿਹੜੀ ਇੰਪਲਸਿਸ ਲੌਂਗ ਟਰਮ ਨੇ, ਉਹ ਅਲਟੀਮੇਟਲੀ ਸਿੱਖਜ਼ਮ 'ਤੇ ਵੀ ਅਟੈਕ ਕਰਨਗੇ। ਦੇ ਵਿਲ ਟਾਰਗੇਟ ਸਿੱਖਜ਼ਮ, ਬਿਕੋਜ਼ ਸਿੱਖਜ਼ਮਸ ਇਗੈਲੀਟੇਰੀਅਨਿਜ਼ਮ, ਸਿੱਖਜ਼ਮਸ ਰੈਵੋਲਿਊਸ਼ਨਰੀ ਪ੍ਰਿੰਸੀਪਲਸ, ਸਿੱਖਜ਼ਮਸ ਬ੍ਰਦਰਹੁੱਡ, ਟਰੂ ਪ੍ਰਿੰਸੀਪਲਸ ਆਫ ਬ੍ਰਦਰਹੁੱਡ, ਇਹ ਹਿੰਦੁੱਤਵਾ ਫੋਰਸਿਸ ਨੂੰ ਸੂਟ ਨਹੀਂ ਕਰਦੇ, ਕਿਉਂਕਿ ਹਿੰਦੁੱਤਵਾ ਇਜ਼ ਇੰਟਰਿੰਸਿਕਲੀ ਹਾਇਰਾਰਕੀਕਲ ਇਨ। ਔਰ ਇਹ ਜਿਹੜਾ ਹਾਇਰਾਰਕੀ, ਇਹ ਬਹੁਤ ਇੰਪੋਰਟੈਂਟ ਗੱਲ ਕਹਿ ਰਹੇ ਹੈ, ਕਹਿ ਰਹੇ ਹੈ ਕਿ ਕਿਉਂਕਿ ਇਹ ਕਾਸਟ ਬੇਸ ਸੋਸਾਇਟੀ ਦੀ ਇੱਕ ਆਰਗੇਨਾਈਜੇਸ਼ਨ ਹੈ, ਇਹਨਾਂ ਨੂੰ ਕਿਤੇ ਵੀ ਬਰਾਬਰ ਹਿੰਦੁੱਤਵਾ ਨਹੀਂ ਹੈ। ਹਿੰਦੁੱਤਵਾ ਥਰੂ ਯੂਜ਼ ਆਫ ਪੋਲੀਟੀਕਲ ਪਾਵਰ, ਐਗਜ਼ੀਕਿਊਟਿਵ ਪਾਵਰ ਔਰ ਉਹਨਾਂ ਦੀ ਆਈਡੀਓਲੋਜੀ, ਅੱਜ ਉਹ ਆਪਣੀ ਹਾਇਰਾਰਕੀ ਜਿਹੜੀ ਹੈ ਉਹ ਰਿਸਟੋਰ ਕਰ ਰਹੇ ਨੇ ਅੰਡਰ ਅ ਕੈਮੋਫਲਾਜ ਆਫ ਐਂਟੀ ਮੁਸਲਿਮਸ, ਕਮਿਊਨਲ ਇਸ਼ੂਜ਼। ਐਕਚੁਅਲੀ ਹਿੰਦੁੱਤਵਾ ਦਾ ਏਜੰਡਾ, ਇਹਦਾ ਮਤਲਬ ਦੋਨੋਂ ਮੁਲਕ ਹੈ ਇੱਧਰਲੇ ਘੱਟ ਗਿਣਤੀਆਂ ਦੇ ਸਿਆਸਤ ਕਰਨ, ਉੱਧਰਲੀਆਂ ਘੱਟ ਗਿਣਤੀਆਂ ਸਿਆਸਤ ਕਰਨਗੇ? ਮੈਂ ਬਿਲਕੁਲ ਕਰਨਗੇ। ਮੈਂ ਇਹ ਕਹਿ ਰਿਹਾ ਹਾਂਗਾ ਕਿ ਦੇਖੋ, 3000 ਸਿੱਖਸ ਵਰ ਮੈਸਕਰਡ ਇਨ 1984, ਹੈਜ਼ ਇਟ ਹੈਪਨਡ ਇਨ ਐਨੀ ਅਦਰ ਨੇਸ਼ਨ ਆਫ ਦਿਸ ਵਰਲਡ ਦੈਟ 3000 ਸਿੱਖਸ ਵਰ ਮੈਸਕਰਡ? ਮੈਨੂੰ ਇਹ ਕੁਐਸਚਨ ਦਾ ਜਵਾਬ, ਮੈਂ ਲਾਸਟ ਗੱਲ ਇੱਕ ਨਿੱਕੀ ਜੀ ਜ਼ਰੂਰ ਐਡ ਕਰਨੀ ਚਾਹੁੰਦਾ, ਕੇਪੀ ਸਿੰਘ, ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਹੀ ਜਥੇਦਾਰ, ਅਕਾਲ ਤਖਤ ਦੇ ਜਥੇਦਾਰ, ਜਿਨ੍ਹਾਂ ਦਾ ਹਰ ਸ਼ਬਦ ਜਿਹੜਾ ਸਾਡੇ ਲਈ ਸਿਰ ਮੱਥੇ ਹੈਗਾ, ਉਹ ਇਹ ਗੱਲ ਕਰਨ ਕਿ ਸਿੱਖ ਜਿਹੜੇ ਇਸ ਦੇਸ਼ 'ਚ ਮਹਿਫੂਜ਼ ਨਹੀਂ ਹੈ, ਫਿਰ ਇਹਦਾ ਮਤਲਬ ਕੀ ਹੈ? ਵੈਸਟ ਦੇ ਵਿੱਚ ਜਾਂ ਅਮਰੀਕਾ ਜਾਂ ਕੈਨੇਡਾ ਦੇ ਵਿੱਚ, ਉੱਥੇ ਮਹਿਫੂਜ਼ ਹੋਣਗੇ? ਇਹ ਗੱਲ ਦੀ ਜ਼ਿੰਮੇਵਾਰੀ ਜਿਹੜੀ ਹੈ ਔਰ ਇਹਦੀ ਚਿੰਤਾ ਜਿਹੜੀ, ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਹੈ ਯੂਨੀਅਨ ਗੌਰਮੈਂਟ ਨੂੰ ਔਰ ਚਿੰਤਾ ਵੀ ਪ੍ਰਗਟਾਉਣੀ ਚਾਹੀਦੀ। ਔਰ ਦੂਸਰੀ ਗੱਲ, ਇਹ ਮੌਕਾ ਆ ਗਿਆ ਅਕਾਲੀ ਦਲ ਲਈ ਕਿ ਉਹ ਅਨੰਦਪੁਰ ਸਾਹਿਬ ਦਾ ਰੈਜੋਲਿਊਸ਼ਨ ਕੱਢ ਕੇ ਲਿਆਉਣ ਔਰ ਜਿਹੜਾ ਵੱਧ ਅਧਿਕਾਰਾਂ ਦੀ ਗੱਲ ਆ ਘੱਟ ਗਿਣਤੀਆਂ ਦੇ, ਉਹਦੇ 'ਤੇ ਹੁਣ ਪਹਿਰਾ ਦੇਣ। ਨਹੀਂ ਨਹੀਂ, ਤੁਸੀਂ ਪ੍ਰੈਸ ਸਾਹਿਬ ਸ਼ਾਇਦ ਕਲੇਰ ਸਾਹਿਬ ਦੀ ਗੱਲ ਨਹੀਂ ਸੁਣੀ, ਕਹਿੰਦੇ ਬਾਨਵ
ਵਨ ਨੇਸ਼ਨ ਵਨ ਸੰਵਿਧਾਨ ਦੀ ਜਿਹੜੀ ਗੱਲ ਕਹਿੰਦੇ ਉਹ ਤਾਂ ਕਹਿ ਗਏ, ਉਹ ਆਪਦੇ ਅਨੰਦਪੁਰ ਦੇ ਮਤਲਬ ਤੋਂ ਪਿੱਛੇ ਆ ਗਏ, ਅਨੰਦਪੁਰ ਦਾ ਪਤਾ ਪੜਿਆ ਜਾਵੇ ਉਹ ਕੁਝ ਹੋਰ ਹੈ। ਨਹੀਂ ਨਹੀਂ ਨਹੀਂ, ਕਲੇਸ਼ ਸਾਹਿਬ ਨੇ ਇਹ ਵੀ ਕਹਿਤਾ ਜੇ ਕੋਈ ਕਸ਼ਮੀਰ ਚ ਵਧੀਕੀ ਹੋਊਗੀ ਉਹਦੇ ਅਸੀਂ ਖਿਲਾਫ ਹੈ, ਕਰ ਕੀ ਰਹੇ ਹਾਂ ਵਧੀਕੀਆਂ, ਜੇ ਹੋਰ ਕਿੰਨੀਆਂ ਵਧੀਕੀਆਂ ਦੇਖਣ ਦਾ ਕਿੰਨੀਆਂ ਵਧੀਕੀਆਂ ਹੋਰ ਤਸਵੀਰ ਬਿਲਕੁਲ ਸ਼ਾਂਤ ਆ, ਉੱਥੇ ਕੁਝ ਨਹੀਂ ਹੋ ਰਿਹਾ, ਜਾ ਕੇ ਦੇਖੋ। ਸਾਰਾ ਦਾ ਬਹੁਤ ਧੰਨਵਾਦ ਪ੍ਰਸਮ ਜੀ ਸਿੰਘ, ਤੁਹਾਡਾ ਬਹੁਤ ਧੰਨਵਾਦ, ਕਲੇਸ਼ ਸਾਹਿਬ ਤੁਹਾਡਾ ਬਹੁਤ ਧੰਨਵਾਦ, ਸਦੇਸ਼ ਰੋਪੜ ਤੁਹਾਡਾ ਬਹੁਤ ਧੰਨਵਾਦ, ਗਰੇਵਾਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਵਿਕਰਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਘੱਟ ਗਿਣਤੀ ਸਿੱਖ ਭਾਈਚਾਰਾ ਦੁਨੀਆ ਵਿੱਚ ਕਿੱਥੇ ਮਹਿਫੂਜ਼ ਹੈਗਾ, ਇਹ ਸਾਰੇ ਸਵਾਲ ਸਿੱਖ ਭਾਈਚਾਰੇ ਨੂੰ ਆਪਦੇ ਆਪ ਤੋਂ ਪੁੱਛਣੇ ਪੈਣਗੇ, ਕਿਉਂਕਿ ਸਿੱਖ ਭਾਈਚਾਰੇ ਦੇ ਨਾਲ ਜੇ ਕੋਈ ਖੜਦਾ ਹੈਗਾ ਤੇ ਸਿੱਖ ਜੇ ਆਪ ਇਕੱਠੇ ਹੋ ਜਾਣਗੇ ਤਾਂ ਫਿਰ ਸੁਰੱਖਿਅਤ ਅਸੁਰੱਖਿਅਤ ਵਾਲਾ ਸਵਾਲ ਆ ਬੇਮਾਨਾ ਹੋ ਜਾਵੇਗਾ, ਜੇ ਤੁਸੀਂ ਇਕੱਠੇ ਨਹੀਂ ਹੈਗੇ ਫਿਰ ਵਿਰੋਧੀ ਤਾਂ ਤਮਾਸ਼ਾ ਦੇਖਣਗੇ, ਤੁਹਾਨੂੰ ਵੰਡਣਗੇ ਵੀ। ਇਸ ਲਈ ਭਾਰਤ ਪਾਕਿਸਤਾਨ ਦੀਆਂ ਸਰਕਾਰਾਂ ਤੋਂ ਉਮੀਦਾਂ ਛੱਡੋ, ਤੁਸੀਂ ਆਪਦੀਆਂ ਉਮੀਦਾਂ ਆਪ ਬਣੋ, ਕਿਉਂਕਿ ਤੁਸੀਂ ਇੱਕ ਅਣਖੀ ਕੌਮ ਹੋ ਅਤੇ ਉਹ ਅਣਖ ਆ ਜਿਹੜੀ ਮਰਨੀ ਚਾਹੀਦੀ। ਬਹੁਤ ਧੰਨਵਾਦ।